ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਗੁਰਸਿੱਖੀ ਸੋ ਥਾਨ ਪਾਲਿਆ ਲੈ ਧੂਰ ਮੁਖ ਲਾਵਾ ਉਹ ਧਰਤੀ ਧਨ ਧਨ ਕਰਦੀ ਹੈ ਉਹ ਧਰਤੀ ਧਨ ਧਨ ਕਰਦੀ ਹੈ ਧਰਤੀ ਧਨ ਧਨ ਕਰਦੀ ਹੈ ਉਹ ਧਰਤੀ ਧਨ ਧਨ ਕਰਦੀ ਹੈ ਜਿੱਥੇ ਚਰਨ ਗੁਰਾਂ ਨੇ ਪਾਏ ਧਰਤੀ ਧਨ ਧਨ ਕਰਦੀ ਹੈ ਉਹ ਧਰਤੀ ਧਨ ਧਨ ਕਰਦੀ ਹੈ ਜਿੱਥੇ ਚਰਨ ਗੁਰਾਂ ਦੇ ਚਰਨ ਗੁਰਾਂ ਨੇ ਪਾਏ ਉਹ ਧਰਤੀ ਧਨ ਧਨ ਕਰਦੀ ਹੈ ਉਹ ਧਰਤੀ ਧਨ ਧਨ ਕਰਦੀ ਹੈ ਪਾਏ ਉਹ ਧਰਤੀ ਧਨ ਧਨ ਪਰਮ ਸਨਮਾਨ ਯੋਗ ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਬੈਠ ਕਰਕੇ ਹਾਜ਼ਰੀ ਭਰ ਰਹੇ ਹੋ ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਬੁਲਾਈਏ ਪਿਆਰ ਸਤਿਕਾਰ ਔਰ ਸ਼ਰਧਾ ਦੇ ਨਾਲ ਦੋਵੇਂ ਹੱਥ ਜੋੜ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾ ਕੇ ਸਭ ਮਾਈ ਭਾਈ ਫਤਿਹ ਬੁਲਾਓ ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦਾ ਪਾਵਨ ਸਥਾਨ ਹੈ ਗੁਰਦੁਆਰਾ ਅੜੀਸਰ ਸਾਹਿਬ ਇਸ ਸਥਾਨ 'ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚਰਨ ਪਾਏ ਔਰ ਮਾਣ ਵੀ ਬੜਾ ਬਖਸ਼ਿਆ ਬਚਨ ਹੈ ਗੁਰੂ ਤੇਗ ਬਹਾਦਰ ਜੀ ਦੇ ਕਿ ਜਿਹੜੇ ਵੀ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ 'ਤੇ ਆਉਣਗੇ ਸੇਵਾ ਕਰਕੇ ਨਾਮ ਬਾਣੀ ਨਾਲ ਜੁੜ ਕੇ ਗੁਰੂ ਚਰਨਾਂ 'ਚ ਅਰਦਾਸ ਕਰਨਗੇ ਉਹਨਾਂ ਦੇ ਕਾਰਜ ਵਿੱਚ ਦਿੱਕਤ ਨਹੀਂ ਪਏਗੀ ਕਿਸੇ ਤਰ੍ਹਾਂ ਦਾ ਕੰਮ ਅੜਿਆ ਹੋਵੇ ਸ਼ੁੱਧ ਹੋ ਜਾਂਦਾ ਹੈ ਤਾਂ ਹੀ ਇਹਦਾ ਨਾਮ ਅੜੀਸਰ ਸਾਹਿਬ ਸੋ ਅੜੇ ਹੋਏ ਕਾਰਜ ਸਾਡੇ
ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਸ਼ੁੱਧ ਹੋ ਜਾਂਦੇ ਨੇ। ਤੇਗ ਬਹਾਦਰ ਹਿੰਦ ਦੀ ਚਾਦਰ, ਇਹ ਪਾਵਨ ਸਥਾਨ ਇੱਦਾਂ ਦਾ ਹੈ ਜਿੱਥੇ ਮੇਰੇ ਸਤਿਗੁਰ ਦੇ ਚਰਨ ਪਏ ਨੇ। ਅਰਦਾਸ ਵਿੱਚ ਆਪਾਂ ਕਹਿੰਦੇ ਹਾਂ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਇਹਦਾ ਭਾਵ ਇਹ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਸਿਮਰਨ ਕਰਨ ਦੇ ਨਾਲ ਜਿੰਨੇ ਮਰਜ਼ੀ ਕਾਰਜ ਅੜੇ ਹੋਣ ਸ਼ੁੱਧ ਹੁੰਦੇ ਹੈ, ਦਿੱਕਤਾਂ ਦੂਰ ਹੁੰਦੀਆਂ। ਨੌ ਨਿਧ ਤੋਂ ਭਾਵ ਹੁੰਦਾ ਦੁਨੀਆਂ ਭਰ ਦੇ ਪਦਾਰਥ ਤੇਰੇ ਘਰ ਵਿੱਚ ਆਉਣਗੇ, ਜੇ ਤੂੰ ਨਹੀਂ ਵੀ ਚਾਹੁੰਦਾ ਉਹ ਧੱਕੇ ਨਾਲ ਹੀ ਆ ਜਾਣੇ ਹੈ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਧਾਏ ਤੋਂ ਭਾਵ ਹੁੰਦਾ ਹੱਲਾ ਕਰਕੇ ਆਉਣਾ ਧੱਕੇ ਨਾਲ। ਜਿਹੜੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਿਮਰਨਗੇ, ਸਤਿਗੁਰੂ ਜੀ ਨੂੰ ਚੇਤੇ ਕਰਨਗੇ, ਉਹਨਾਂ ਦੇ ਘਰ ਵਿੱਚ ਖੁਸ਼ੀਆਂ ਦੀ ਵਰਖਾ ਹੋਣੀ ਹੋਣੀ। ਦੁਨੀਆਂ ਭਰ ਦੇ ਪਦਾਰਥ, ਦੁਨੀਆਂ ਭਰ ਦਾ ਗਿਆਨ ਪ੍ਰਾਪਤ ਹੁੰਦਾ ਹੈ। ਇਹ ਗੱਲਾਂ ਇਕੱਲੀਆਂ ਕਹਿਣ ਦੀਆਂ ਨਹੀਂ ਹਨ ਭਾਈ। ਇਤਿਹਾਸ ਪੜ੍ਹ ਲਓ, ਮੱਖਣ ਸ਼ਾਹ ਲੁਬਾਣੇ ਦਾ ਵੀ ਬੇੜਾ ਡੁੱਬਦਾ ਸੀ, ਉਹਨੇ ਵੀ ਅਰਦਾਸ ਕੀਤੀ ਸੀ ਸਮੁੰਦਰ ਵਿੱਚ, ਬੇੜੇ ਦੇ ਉੱਤੇ ਲੱਦਿਆ ਹੋਇਆ ਮਾਲ ਭੁਚਾਲ ਆ ਗਿਆ। ਮਲਾਹ ਕਹਿਣ ਲੱਗਾ, ਮੱਖਣ ਸ਼ਾਹ ਭੁਚਾਲ ਆ ਗਿਆ ਬਹੁਤ, ਬੇੜਾ ਡਿੱਕ ਡੋਲੇ ਖਾਂਦਾ ਹੈ, ਮੇਰਾ ਤਾਂ ਹੁਣ ਕੋਈ ਜ਼ੋਰ ਨਹੀਂ ਚੱਲਦਾ, ਤੂੰ ਕਿਸੇ ਗੁਰੂ ਪੀਰ ਨੂੰ ਧਿਆ ਲੈ, ਕੀ ਆ ਆਪਾਂ ਬੰਨੇ ਲੱਗ ਜਾਈਏ। ਅਤੇ ਉਸ ਵੇਲੇ ਮੱਖਣ ਸ਼ਾਹ ਲੁਬਾਣੇ ਨੇ ਸਾਧ ਸੰਗਤ ਜੀ ਅਰਦਾਸ ਕੀਤੀ, ਹੇ ਗੁਰੂ ਨਾਨਕ ਦੇ ਮਹਾਰਾਜ, ਮੈਂ ਆਪ ਜੀ ਦੇ ਘਰ ਦਾ ਸ਼ਰਧਾਲੂ ਹਾਂ, ਤੁਹਾਡਾ ਹੀ ਆਸਰਾ ਹੈ, ਮੇਰਾ ਡੁੱਬਦਾ ਹੋਇਆ ਬੇੜਾ ਬੰਨੇ ਲੱਗ ਜੇ, ਦਸਵੰਧ ਤਾਂ ਦੇਣਾ ਹੀ ਦੇਣਾ, ਨਾਲ ਮੈਂ 500 ਮੋਹਰ ਸੁੱਖਣਾ ਦਿਆਂਗਾ, ਸੁੱਖ ਸੁੱਖੀ 500 ਮੋਹਰ ਮੈਂ ਭੇਟਾ ਚੜ੍ਹਾਵਾਂਗਾ। ਭੁਚਾਲ ਰੁਕ ਗਿਆ, ਬੇੜਾ ਬੰਨੇ ਲੱਗ ਗਿਆ। ਉਹ ਫਿਰ ਆਇਆ ਸੀ ਗੁਰਮੁਖ ਪਿਆਰਿਓ ਬਾਬੇ ਬਕਾਲੇ, ਬਕਾਲਾ ਨਗਰ, ਉੱਥੇ ਆਇਆ। ਕਈ ਹੋਰ ਵੀ ਗੁਰੂ ਬਣੇ ਬੈਠੇ ਸੀ, ਪਰ ਇਹਦੇ ਮਨ ਵਿੱਚ ਇੱਕ ਖਿਆਲ ਆ ਗਿਆ, ਕਹਿੰਦਾ ਵੀ ਇੰਨੇ ਤਾਂ ਗੁਰੂ ਹੋ ਨਹੀਂ ਸਕਦੇ, ਗੁਰੂ ਤਾਂ ਕੋਈ ਇੱਕੋ ਹੀ ਹੋ ਸਕਦਾ ਨਾ। ਫਿਰ ਇਹਨੇ ਮਨ 'ਚ ਬਿਉਂਤ ਬਣਾਈ, ਕਹਿੰਦਾ ਜਾਵਾਂਗੇ ਤਾਂ ਆਪਾਂ ਸਾਰੇ, ਕਿਉਂਕਿ ਜਾਏ ਆਏ ਬਿਨਾਂ ਗੁਰਮੁਖੋਂ ਪਤਾ ਵੀ ਨਹੀਂ ਚੱਲਦਾ। ਕਹਿੰਦਾ ਵੀ ਜਾਵਾਂਗੇ ਤਾਂ ਆਪਾਂ ਸਭ ਦੇ, ਪਰ ਜਿਹੜਾ ਸੱਚਾ ਗੁਰੂ ਹੋਇਆ ਉਹ 500 ਮੋਹਰ ਮੰਗ ਕੇ ਲੈ ਲਏ। ਇਹ ਮਨ 'ਚ ਧਾਰਨਾ ਧਾਰ ਲਈ, ਸਾਰਿਆਂ ਦੇ ਗਿਆ, ਕਿਸੇ ਨੂੰ 5, ਕਿਸੇ ਨੂੰ 2 ਮੋਹਰਾਂ ਧਰਦਾ ਹੈ,
ਅਤੇ ਚੱਲਦਾ ਚੱਲਦਾ ਜਦੋਂ ਥੱਕ ਹਾਰ ਕੇ ਗੁਰੂ ਤੇਗ ਬਹਾਦਰ ਜੀ ਦੇ ਦਰ 'ਤੇ ਲਾਸਟ ਵਿੱਚ ਪਹੁੰਚਿਆ ਸਭ ਤੋਂ। ਮਾਤਾ ਜੀ ਤੋਂ ਆਗਿਆ ਲੈ ਲਈ, ਮੈਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਨੇ ਚਾਹੁੰਦਾ। ਮਾਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਪੁੱਛਿਆ ਵੀ ਕੋਈ ਵਪਾਰੀ ਹੈ ਮੱਖਣ ਸ਼ਾਹ ਨਾਮ ਦੱਸਦਾ ਹੈ, ਤੁਹਾਡੇ ਦਰਸ਼ਨ ਚਾਹੁੰਦਾ। ਗੁਰੂ ਜੀ ਕਹਿੰਦੇ ਆ ਜਾਣ ਦਿਓ। ਮਹਾਰਾਜ ਉਸ ਵੇਲੇ ਬਕਾਲੇ ਨਗਰ ਭੋਰੇ ਵਿੱਚ ਬੈਠ ਕੇ ਗੁਰਮੁਖੋ ਤਪ ਕਰ ਰਹੇ ਸੀ, ਸਾਧਨਾ ਕਰਦੇ ਸੀ, ਅਤੇ ਤਕਰੀਬਨ 26 ਸਾਲ ਹੋ ਗਏ ਸੀ ਭਜਨ ਕਰਦਿਆਂ ਨੂੰ। ਘੱਟ ਹੀ ਮਿਲਦੇ ਸੀ, ਪਰ ਮੱਖਣ ਸ਼ਾਹ ਜਦੋਂ ਆਇਆ ਕਹਿੰਦੇ ਵੀ ਬੁਲਾ ਲਓ ਉਹਨੂੰ ਦਰਸ਼ਨ ਕਰਨ ਆਇਆ ਅਤੇ ਆਉਣ ਦਿਓ। ਮੱਖਣ ਸ਼ਾਹ ਆਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚੌਕੜਾ ਲੱਗਿਆ, ਨੇਤਰ ਬੰਦ ਸਮਾਧੀ ਵਿੱਚ ਬੈਠੇ ਨੇ। ਇਹਨੇ 5 ਮੋਹਰਾਂ ਮੂਹਰੇ ਰੱਖ ਕੇ ਮੱਥਾ ਟੇਕਿਆ, ਬੇਨਤੀ ਕੀਤੀ, ਸਤਿਗੁਰ ਇਹ ਹੱਥਾਂ ਦੀ ਮੈਲ ਹੈ, ਇਹਨੂੰ ਸਫਲਾ ਕਰ ਦਿਓ। ਜਦੋਂ ਮੱਥਾ ਟੇਕ ਕੇ ਮੁੜਨ ਲੱਗਾ, ਗੁਰੂ ਜੀ ਨੇ ਨੇਤਰ ਖੋਲ੍ਹੇ ਅਤੇ ਬਾਂਹ ਫੜ ਲਈ, ਆਖੋ ਸਤਨਾਮ। ਇਹ ਸੱਚੇ ਗੁਰੂ ਦੀ ਨਿਸ਼ਾਨੀ ਹੈ, ਮਨ ਦੀ ਜਾਣੇ ਜਿਹੜਾ। ਸਤਿਗੁਰੂ ਤੇਗ ਬਹਾਦਰ ਜੀ ਨੇ ਬਾਂਹ ਫੜ ਲਈ, ਕਹਿੰਦੇ ਮੱਖਣ ਸ਼ਾਹ ਜੀ ਆਹ ਵੇਖੋ ਇੱਧਰ, ਮੋਢੇ ਦੇ ਉੱਤੋਂ ਨਾ ਇਸ ਤਰ੍ਹਾਂ ਚੋਲਾ ਲਾਇਆ, ਪਾਸੇ ਕੀਤਾ, ਕਹਿੰਦੇ ਆਹ ਦੇਖ ਮੋਢੇ 'ਤੇ ਨਿਸ਼ਾਨ। ਜਦੋਂ ਤੇਰਾ ਬੇੜਾ ਡੁੱਬਦਾ ਸੀ ਉਦੋਂ ਤਾਂ ਤੂੰ ਅਰਦਾਸ ਕਰਦਾ ਸੀ ਵੀ ਮੈਂ 500 ਮੋਹਰ ਭੇਟਾਂ ਦਿਆਂਗਾ, ਬੇੜਾ ਬੰਨੇ ਲੱਗ ਜੇ ਮੇਰਾ। ਅਤੇ ਹੁਣ ਕੀ ਹੋ ਗਿਆ ਭਾਈ, 5 ਹੀ ਧਰ ਕੇ ਮੁੜ ਚੱਲੇ ਹਾਂ। ਮੱਖਣ ਸ਼ਾਹ ਦਾ ਗੁਰਮੁਖੋ ਸਰੀਰ ਕੰਬ ਗਿਆ, ਰੋਇਆ ਬੜਾ ਪਹਿਲਾਂ। ਫਿਰ ਮਹਾਰਾਜ ਨੂੰ ਬੇਨਤੀ ਕੀਤੀ, ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਤਾਂ ਬੈਠੇ ਹੋ ਭੋਰੇ ਵਿੱਚ, ਬਾਹਰ ਜਾ ਕੇ ਵੇਖੋ ਕਿੰਨੇ ਗੁਰੂ ਬਣੇ ਬੈਠੇ ਹੈ। ਭੋਲੀ ਭਾਲੀ ਜਨਤਾ ਦੀ ਲੁੱਟ ਹੁੰਦੀ ਹੈ, ਮੋਹਰ ਤਾਂ ਮੈਂ 500 ਹੀ ਦੇਣੀ ਹੈ। ਪੰਜ ਮੇਰੇ ਮਨ ਵਿੱਚ ਇਹ ਸੀ ਵੀ ਮੈਂ ਸੱਚੇ ਗੁਰੂ ਦੀ ਭਾਲ ਵੀ ਕਰਨੀ ਚਾਹੁੰਦਾ, ਜਿਹੜਾ ਸੱਚਾ ਹੋਇਆ ਉਹ ਮੰਗ ਕੇ ਲੈ ਲਏਗਾ, ਤਾਂ ਮੈਂ 5 ਮੋਹਰਾਂ ਚੜ੍ਹਾਈਆਂ। ਧੰਨੋ ਤੁਸੀਂ, ਧੰਨ ਹੈ ਤੁਹਾਡੀਆਂ ਕਮਾਈਆਂ, ਆਓ ਮਹਾਰਾਜ ਸੰਗਤਾਂ ਨੂੰ ਵੀ ਦਰਸ਼ਨ ਦਿਓ। ਫਿਰ ਉਹਨੇ ਪ੍ਰਗਟ ਕੀਤਾ ਸੀ ਗੁਰੂ ਤੇਗ ਬਹਾਦਰ ਜੀ ਨੂੰ, ਹੁਣ ਇਹ ਬੇਨਤੀ ਤਾਂ ਕੀਤੀ ਹੈ। ਆਪਾਂ ਨੂੰ ਤਾਂ ਪਤਾ ਹੈ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਆਏ ਹੋਏ ਨੇ, ਗੁਰਤਾ ਗੱਦੀ ਦੇ ਮਾਲਕ ਨੇ, ਅਤੇ ਉਹਨਾਂ ਦਾ ਵਚਨ ਹੈ ਵੀ ਜਿਹੜਾ ਵੀ ਸ਼ਰਧਾ ਨਾਲ ਆਊਗਾ ਉਹਦੇ ਅੜੇ ਕੰਮ ਸਾਰੇ ਰਾਸ ਹੋ ਜਾਣਗੇ। ਪਤਾ ਹੈ ਨਾ ਆਪਾਂ ਨੂੰ ਤਾਂ ਲਿਖਿਆ ਪਿਆ, ਪਰ ਮੱਖਣ ਸ਼ਾਹ ਨੂੰ ਤਾਂ ਉਦੋਂ ਇਹ ਵੀ ਨਹੀਂ ਸੀ ਪਤਾ ਹੁਣ ਗੁਰੂ ਕੌਣ ਹੈ ਗੁਰਮੁਖੋ। ਉਹਦੀ ਅਰਦਾਸ ਫਿਰ ਵੀ ਸੁਣੀ ਗਈ, ਡੁੱਬਦਾ ਬੇੜਾ ਬੰਨੇ ਲੱਗ ਗਿਆ, ਅਤੇ ਆਪਾਂ ਨੂੰ ਪਤਾ ਜਿਹੜੇ ਸ਼ਰਧਾ ਨਾਲ ਆਉਣਗੇ ਫਿਰ ਉਹਨਾਂ ਦੇ ਬੇੜੇ ਭਾਈ ਕਿਉਂ ਨਹੀਂ ਪਾਰ ਹੋਣਗੇ। ਇਹ ਗੁਰੂ ਘਰ ਹੈ, ਇੱਥੇ ਕੋਈ ਵੀ ਆਵੇ ਬਾਣੀ ਦਾ ਫੈਸਲਾ ਗੁਰੂ ਗ੍ਰੰਥ ਸਾਹਿਬ ਜੀ ਦਾ। ਪਾਤਸ਼ਾਹ ਕਹਿੰਦੇ ਨੇ ਜੋ ਸ਼ਰਨ ਆਵੇ
ਤਿਸ ਕੰਠ ਲਾਵੈ। ਇਹ ਨਹੀਂ ਕਿਹਾ ਵੀ ਕੋਈ ਸਿੱਖ ਆਵੈ ਜਾਂ ਧਰਮੀ ਆਵੈ, ਜੋ ਸ਼ਰਨ ਆਵੈ ਕੋਈ ਵੀ ਆ ਜੇ ਗੁਰਮੁਖੋ, ਚਾਹੇ ਧਰਮੀ ਹੈ ਚਾਹੇ ਕੋਈ ਪਾਪੀ ਹੈ, ਚਾਹੇ ਕੋਈ ਗੁਰਮੁਖੋ ਦਾਨ ਪੁੰਨ ਕਰਦਾ ਚਾਹੇ ਲੁੱਟਾਂ ਖੋਹਾਂ ਕਰਦਾ, ਜਿਹੜਾ ਵੀ ਆਉਂਦਾ ਹੈ ਸਤਿਗੁਰੂ ਜੀ ਨੇ ਉਹਦਾ ਬੇੜਾ ਬੰਨੇ ਲਾਉਣਾ ਹੀ ਲਾਉਣਾ। ਆਖੋ ਸਤਨਾਮ। ਹਾਂ ਭਾਵਨਾ ਆਪੋ ਆਪਣੀ ਹੈ ਪਰ ਗੁਰੂ ਕਿਸੇ ਦਾ ਬੁਰਾ ਨਹੀਂ ਕਰਦੇ। ਜਦੋਂ ਮੱਖਣ ਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਨਾ ਬਾਬੇ ਬਕਾਲੇ, ਸਕਾ ਹੀ ਭਰਾ ਸੀ ਧੀਰ ਮੱਲ, ਗੁਰੂ ਤੇਗ ਬਹਾਦਰ ਜੀ ਦਾ ਸਕਾ ਭਰਾ, ਉਹ ਆਪਣੇ ਚੇਲੇ ਬਾਲਕਿਆਂ ਨੂੰ ਨੌਕਰਾਂ ਨੂੰ ਕਹਿੰਦਾ ਹੈ, ਕਹਿੰਦਾ ਜੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਨੌਵੇਂ ਗੁਰੂ ਤੇਗ ਬਹਾਦਰ ਨੇ ਆਪਣੀ ਪੂਜਾ ਘੱਟ ਜੂ, ਬੈਠੇ ਕੀ ਕਰਦੇ ਹੋ, ਇਹ ਜਿਉਂਦਾ ਨਹੀਂ ਰਹਿਣਾ ਚਾਹੀਦਾ। ਕਹਿੰਦਾ ਆਪਣੇ ਮਸੰਦ ਸਿੰਹੇ ਨੂੰ ਕਹਿ ਕੇ ਨਾ ਗੁਰੂ ਤੇਗ ਬਹਾਦਰ ਜੀ 'ਤੇ ਗੋਲੀ ਹੋਈ ਚਲਵਾਤੀ, ਗੁਰਮੁਖ ਗੋਲੀ ਚਲਾਤੀ ਅਤੇ ਉਸ ਵੇਲੇ ਸਤਿਗੁਰੂ ਤਾਂ ਗਏ ਬਚ, ਪਰ ਜਿਹੜੇ ਗੁਰੂ ਕੇ ਸਿੱਖ ਮੱਖਣ ਸ਼ਾਹ ਲੁਭਾਣੇ ਵਰਗੇ, ਇਹਨਾਂ ਨੂੰ ਬੜਾ ਗੁੱਸਾ ਆਇਆ ਵੀ ਗੁਰੂ ਜੀ ਨੇ ਕਿਸੇ ਦਾ ਕੀ ਵਿਗਾੜਿਆ। ਇਹ ਗਏ ਧੀਰ ਮੱਲ ਦੇ ਬੰਦਿਆਂ ਨੂੰ ਲਾ ਕੇ ਸੋਧਾ ਅਤੇ ਡੇਰੇ ਦਾ ਸਭ ਕੁਛ ਹੀ ਲੁੱਟ ਲਿਆ ਏ ਗੁਰਮੁਖ। ਜਦੋਂ ਲੈ ਆਏ ਸਭ ਕੁਛ, ਜਿੱਥੇ ਸਾਜੋ ਸਮਾਨ ਸੀ ਉੱਥੇ ਇੱਕ ਬੀੜ ਵੀ ਹੈ ਜਿਹੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਲਿਖਵਾਈ ਸੀ, ਉਹ ਛੇਵੇਂ ਪਾਤਸ਼ਾਹ ਨੇ ਧੀਰ ਮੱਲ ਨੂੰ ਦਿੱਤੀ ਹੋਈ ਸੀ ਵੀ ਤੇਰਾ ਗੁਜ਼ਾਰਾ ਚੱਲਦਾ ਰਹੇਗਾ। ਉਹ ਬੀੜ ਵੀ ਲੈ ਆਉਂਦੀ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਮੱਖਣ ਸ਼ਾਹ ਨੂੰ ਕਹਿੰਦੇ, ਮੱਖਣ ਸ਼ਾਹ ਜੀ ਉਹਦੇ ਜਿੱਦਾਂ ਦੇ ਖਿਆਲ ਸੀ ਉਹਨੇ ਉਹ ਕੀਤਾ, ਪਰ ਹੁਣ ਆਪਣੇ ਅਤੇ ਉਹਦੇ 'ਚ ਕੀ ਫਰਕ ਰਹਿ ਗਿਆ ਵੀ ਆਪਾਂ ਵੀ ਉਹੋ ਜਿਹਾ ਕੁਛ ਹੀ ਕਰੀਏ। ਉਹਨੇ ਤਾਂ ਗੋਲੀ ਚਲਾਉਣੀ ਸੀ, ਚਲਾਤੀ, ਆਪਾਂ ਗਏ ਬਾਅਦ 'ਚ, ਗੱਲ ਨਿਬੜ ਗਈ। ਵੈਰ ਨਹੀਂ ਰੱਖਣਾ, ਇਕੱਲਾ ਆਪਾਂ ਨੂੰ ਹੀ ਨਹੀਂ ਕਿਹਾ ਵੀ ਭੈ ਕਾਹੂ ਕਉ ਦੇਤ ਨਹਿ ਨਹਿ ਭੈ ਮਾਨਤ ਆਨ। ਕਹਿੰਦੇ ਨਾ ਤਾਂ ਕਿਸੇ ਤੋਂ ਡਰੋ ਅਤੇ ਨਾ ਹੀ ਕਿਸੇ ਤੋਂ ਕਿਸੇ ਨੂੰ ਡਰਾਓ, ਅਸਲੀ ਗਿਆਨੀ ਉਹ ਹੈ। ਅਤੇ ਮਹਾਰਾਜ ਗੁਰੂ ਤੇਗ ਬਹਾਦਰ ਕਹਿੰਦੇ ਫਿਰ ਆਪਣੇ ਅਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ, ਜਾਓ ਜਿੰਨਾ ਵੀ ਉਹਦਾ ਸਾਜੋ ਸਮਾਨ ਹੈ ਉਹਨੂੰ ਵਾਪਸ ਦੇ ਕੇ ਆਓ। ਆਖੋ ਸਤਨਾਮ। ਇਹ ਹੈ ਪਿਆਰਿਓ ਨਿਰਵੈਰ ਗੁਰੂ ਦੀ ਨਿਸ਼ਾਨੀ। ਨਿਰਵੈਰ ਗੁਰੂ ਨਿਰਪੱਖ ਸੱਚਾ ਨਿਆਂ ਹੈ। ਮੱਖਣ ਸ਼ਾਹ ਕਹਿੰਦਾ ਜੀ ਬੀੜ ਤਾਂ ਗੁਰੂਆਂ ਦੀ ਲਿਖੀ ਹੋਈ ਹੈ ਬਾਣੀ, ਇਹਦੇ ਵਿੱਚ ਧੀਰ ਮੱਲ ਦਾ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ ਭਾਈ, ਪਿਤਾ ਨੇ ਉਹਨੂੰ ਬਖਸ਼ੀ ਹੈ ਅਤੇ ਗੁਰੂ ਨਾਨਕ ਦਾ ਘਰ ਬਖਸ਼ਿਸ਼ ਦੇਣੀ ਤਾਂ ਜਾਣਦਾ ਹੈ, ਜਿਹਨੂੰ ਵੀ ਬਖਸ਼ਿਸ਼ ਦੇਤੀ ਉਹ ਖੋਹਦਾ ਨਹੀਂ ਹੈ ਗੁਰਮੁਖ। ਇਹ ਯਾਦ ਰੱਖਿਓ। ਹੋਰ ਤਾਂ ਕਈ ਵਾਰੀ ਸੁਣਦੇ ਹਾਂ ਵੀ ਫਲਾਣਾ ਸਾਡਾ ਰੁੱਸ ਗਿਆ ਜੀ, ਦੁੱਖ ਆ ਗਏ ਸਾਡੇ 'ਤੇ, ਪਰ ਗੁਰੂ ਘਰ 'ਚ ਇਸ ਤਰ੍ਹਾਂ ਦਾ ਨਹੀਂ ਸੁਣੋਗੇ ਪਿਆਰਿਓ। ਹਾਂ ਜੇ ਮਹਾਰਾਜ ਤੋਂ ਦਾਤਾਂ ਲੈ ਕੇ ਕੋਈ ਗੁਰੂ ਘਰ ਦਾ ਹੀ ਵਿਰੋਧੀ ਹੋ ਜੇ ਫਿਰ ਤਾਂ ਗੱਲ ਵੱਖਰੀ ਹੈ, ਪਰ ਅੱਜ ਤੱਕ ਦੇਖੋ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਵੀ ਸੁਣ ਰਹੇ ਹੋ, ਛੇਵੇਂ ਪਾਤਸ਼ਾਹ ਨੇ ਬੀੜ ਦਿੱਤੀ ਸੀ ਧੀਰ ਮੱਲ ਨੂੰ,
ਰੱਖ ਗੁਰੂ ਤੇਗ ਬਹਾਦਰ ਵੀ ਸਕਦੇ ਸੀ, ਪਰ ਮੱਖਣ ਸ਼ਾਹ ਨੂੰ ਕਹਿੰਦੇ ਨਹੀਂ ਬਈ ਦੇ ਕੇ ਆ ਵਾਪਸ। ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦਾ ਇਤਿਹਾਸ ਪੜ੍ਹ ਲਓ। ਰਾਮ ਰਾਏ ਨੂੰ ਸ਼ਕਤੀ ਦੇ ਕੇ ਭੇਜਿਆ ਸੀ ਕਿ ਔਰੰਗਜ਼ੇਬ ਨੂੰ ਮਿਲਣ ਜਾਓ ਦਿੱਲੀ, ਜੋ ਬਚਨ ਕਹੋਗੇ ਉਹ ਸੱਚ ਹੋਊਗਾ। ਪਰ ਉਹਨੇ ਗੁਰਮੁਖੋ ਔਰੰਗਜ਼ੇਬ ਨੂੰ ਖੁਸ਼ ਕਰਨ ਦੇ ਵਾਸਤੇ ਗੁਰੂ ਕੀ ਬਾਣੀ ਦੀ ਪੰਗਤੀਓ ਹੀ ਬਦਲਤੀ। ਉਹਨੂੰ ਕਹਿ ਤਾਂ ਦਿੱਤਾ ਵੀ ਸਾਡੇ ਮੱਥੇ ਨਾ ਲੱਗੀ, ਇਹ ਸਾਡਾ ਕੁਛ ਨਹੀਂ ਲੱਗਦਾ, ਪਰ ਜਿਹੜੀ ਉਹਨੂੰ ਤਾਕਤ ਦਿੱਤੀ ਸੀ ਸ਼ਬਦ ਸਿੱਧੀ, ਉਹ ਨਹੀਂ ਸੀ ਵਾਪਸ ਲਈ। ਆਖੋ ਸਤਨਾਮ ਹੁੰਦਾ ਆਇਆ ਗੁਰਮੁਖ ਪਿਆਰਿਓ। ਔਰੰਗਜ਼ੇਬ ਨੇ ਕਿੰਨਾ ਜ਼ੁਲਮ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ 'ਤੇ ਕਿੱਡਾ ਵੱਡਾ ਜ਼ੁਲਮ ਕੀਤਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਉਹਦਾ ਹੀ ਪੁੱਤਰ ਬਹਾਦਰ ਸ਼ਾਹ ਆਇਆ ਔਰੰਗਜ਼ੇਬ ਦੀ ਮੌਤ ਤੋਂ ਬਾਅਦ। ਕਹਿੰਦਾ ਜੀ ਸਾਡੇ ਭਰਾਵਾਂ ਵਿੱਚ ਪੈ ਗਿਆ ਰੌਲਾ ਰਾਜ ਭਾਗ ਵਾਸਤੇ, ਮੇਰੀ ਮਦਦ ਕਰੋ। ਤਾਂ ਉੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਨੂੰ ਜਿਤਾਇਆ, ਅਤੇ ਉਹਨੂੰ ਜਦੋਂ ਵਾਹਿਗੁਰੂ ਗੱਦੀ ਦਾ ਤਿਲਕ ਦੇਣਾ ਸੀ ਨਾ, ਉਹ ਤਿਲਕ ਲਾਉਣ ਵਾਸਤੇ, ਉਹਦੇ ਸਿਰ 'ਤੇ ਤਾਜ ਧਰਨ ਵਾਸਤੇ ਗੁਰੂ ਗੋਬਿੰਦ ਸਿੰਘ ਆਪ ਗਏ। ਦੇਖੋ ਨਿਰਵੈਰ ਗੁਰੂ ਪਿਆਰਿਓ, ਜੇ ਸੋਚਦੇ ਵੀ ਦੁਸ਼ਮਣ ਦਾ ਪੁੱਤ ਹੈ ਅਸੀਂ ਕੀ ਲੈਣਾ, ਫਿਰ ਨਿਰਵੈਰ ਕਾਹਦੇ ਗੁਰਮੁਖੋ। ਆਹ ਵੀ ਜਿਹੜਾ ਰਾਜ ਸੀ ਨਾ, ਇਹ ਗੁਰੂ ਨਾਨਕ ਨੇ ਬਖਸ਼ਿਸ਼ ਕੀਤਾ ਸੀ ਬਾਬਰ ਨੂੰ, ਅਤੇ ਮਹਾਰਾਜ ਦਾ ਬਚਨ ਸੀ ਵੀ ਜੇ ਤਾਂ ਚੱਲੋਗੇ ਪ੍ਰੇਮ ਪਿਆਰ ਰੱਖ ਕੇ ਦੁਨੀਆ ਨਾਲ, ਗੁਰੂ ਘਰ ਦੇ ਨਾਲ ਮਿਲ ਕੇ ਚੱਲੋਗੇ, ਫਿਰ ਤਾਂ ਤੁਹਾਡਾ ਤਪ ਤੇਜ਼ ਬਣਿਆ ਰਹੂਗਾ। ਜੇ ਤੁਸੀਂ ਗੁਰੂ ਘਰ ਦਾ ਵਿਰੋਧ ਕਰਨ ਲੱਗ ਗਏ, ਗੁਰੂ ਘਰ 'ਚ ਰਹਿਣ ਵਾਲਿਆਂ ਵਾਸਤੇ ਹੀ ਬੁਰਾ ਸੋਚਣ ਲੱਗ ਗਏ, ਜੇ ਹੁਣ ਸੱਤ ਮੁੱਠੀਆਂ ਪਾ ਕੇ ਰਾਜ ਦੇ ਰਹੇ ਹਾਂ ਅਤੇ ਸੱਤ ਸੀਸ ਦੇ ਕੇ ਫਿਰ ਵਾਪਸ ਲਵਾਂਗੇ। ਆਖੋ ਸਤਨਾਮ। ਐਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਆਪਾਂ ਨੂੰ ਰਾਜ ਦਿੱਤਾ, ਤਾਂ ਕਿਹਾ ਰਾਜ ਕਰੇਗਾ ਖਾਲਸਾ। ਆਪਾਂ ਨੂੰ ਰਾਜ ਦਿੱਤਾ ਗੁਰਮੁਖੋ, ਪਰ ਸੰਭਾਲਣ ਬਾਣੇ ਬਣੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਇਤਿਹਾਸ ਚੱਲਿਆ, ਸਤਿਗੁਰ ਕਿਰਪਾ ਕਰਨ ਲਓ। ਸਾਰੀ ਸੰਗਤ ਬੋਲਿਓ, ਤੇਗ ਬਹਾਦਰ ਸਿਮਰੀਐ, ਗੁਰ ਤੇਗ ਬਹਾਦਰ ਸਿਮਰੀਐ, ਗੁਰ ਤੇਗ ਬਹਾਦਰ ਸਿਮਰੀਐ, ਗੁਰ ਤੇਗ ਬਹਾਦਰ ਸਿਮਰੀਐ, ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਸਭ ਥਾਈ ਹੋਏ ਸਹਾਰ।
ਤੇਗ ਬਹਾਦਰ ਸਿਮਰੀਐ ਘਰ ਨਾਨਕ ਜਿੱਥੇ ਵੀ ਮਹਾਰਾਜ ਨੇ ਉਹਨੂੰ ਕੋਈ ਯਾਦ ਕਰਦਾ ਨਾ ਭਾਈ, ਸਤਿਗੁਰੂ ਆਪ ਕਹਿ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਈ, ਹਰ ਥਾਈਂ ਸਤਿਗੁਰ ਸਹਾਈ ਹੁੰਦੇ ਨੇ। ਕਿਵੇਂ ਦੁਨੀਆ ਦਾ ਭਲਾ ਕੀਤਾ, ਲਓ ਗੁਰੂ ਕਾ ਪਾਵਨ ਇਤਿਹਾਸ ਚੱਲਦਾ। ਮੱਖਣ ਸ਼ਾਹ ਲੁਬਾਣੇ ਨੇ ਬਾਬੇ ਬਕਾਲੇ ਭੋਰੇ ਵਿੱਚ ਬੈਠਿਆਂ ਹੋਇਆਂ ਨੂੰ ਗੁਰਮੁਖ ਪਿਆਰਿਓ ਪ੍ਰਗਟ ਕੀਤਾ। ਉਦੋਂ ਫਿਰ ਗੁਰਤਾ ਗੱਦੀ ਦਾ ਤਿਲਕ ਲਾਇਆ ਗਿਆ, ਉੱਥੇ ਫਿਰ ਗੋਲੀਆਂ ਵੀ ਚੱਲੀਆਂ, ਵਿਰੋਧ ਕੀਤਾ ਹੋਰਾਂ ਨੇ। ਅਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜੇ ਆਪਣੇ ਇੱਥੇ ਰਹਿਣ ਨਾਲ ਇਹ ਦੁਖੀ ਹੁੰਦੇ ਨੇ, ਆਪਾਂ ਹੀ ਤੁਰ ਚੱਲੀਏ। ਫਿਰ ਬਕਾਲੇ ਤੋਂ ਚੱਲੇ ਗੁਰਮੁਖੋ, ਕਈਆਂ ਥਾਵਾਂ ਤੋਂ ਦੀ ਹੁੰਦੇ ਹੋਏ ਅੰਮ੍ਰਿਤਸਰ ਸਾਹਿਬ ਵੀ ਪਹੁੰਚੇ ਗੁਰਮੁਖ, ਪਰ ਉੱਥੇ ਵੀ ਧੀਰ ਮੱਲ ਦਾ ਕਬਜ਼ਾ। ਗਏ ਤਾਂ ਸੀ ਗੁਰੂ ਤੇਗ ਬਹਾਦਰ ਦਰਸ਼ਨ ਕਰਨ, ਪਰ ਧੀਰ ਮੱਲ ਨੇ ਆਪਣੇ ਬੰਦਿਆਂ ਨੂੰ ਕਹਿ ਕੇ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਊਟੀ ਹੈ ਨਾ ਮੇਨ, ਉਸੇ ਨੂੰ ਹੀ ਜਿੰਦਾ ਲਵਾਤਾ ਬੰਦ ਕਰਕੇ। ਗੁਰੂ ਤੇਗ ਬਹਾਦਰ ਮਹਾਰਾਜ ਅਕਾਲ ਤਖਤ ਦੇ ਐਨ ਨਾਲ ਜਿੱਥੇ ਗੁਰਦੁਆਰਾ ਸਾਹਿਬ ਬਣਿਆ, ਭੋਰਾ ਸਾਹਿਬ ਵੀ ਬਣਿਆ, ਮੰਜੀ ਸਾਹਿਬ ਗੁਰੂ ਘਰ ਦਾ ਨਾਂ ਹੈ, ਉੱਥੇ ਬੈਠੇ। ਬਾਹਰੋਂ ਹੀ ਨਮਸਕਾਰ ਕੀਤੀ, ਦਰਸ਼ਨ ਕਰਕੇ ਮੱਖਣ ਸ਼ਾਹ ਨੂੰ ਕਹਿੰਦੇ ਮੱਖਣ ਸ਼ਾਹ ਆ ਲੈ ਭਾਈ ਤੁਸੀਂ ਜਾਓ, ਜਿਹੋ ਜੀ ਸ਼ਰਧਾ ਦੇਗ ਕਰਵਾਇਆ ਉਹ ਆਪਾਂ ਅੱਗੇ ਚੱਲਣਾ। ਫਿਰ ਬਾਹਰੋਂ ਹੀ ਨਮਸਕਾਰ ਕਰਕੇ ਮੁੜ ਆਏ। ਕਈਆਂ ਥਾਵਾਂ ਤੋਂ ਦੀ ਹੁੰਦੇ ਹੋਏ ਆਪਣੇ ਇਸ ਮਾਲਵੇ ਨੂੰ ਤਾਰਿਆ ਗੁਰਮੁਖ, ਇਹਨੂੰ ਗੁਰੂ ਕਾ ਮਾਲਵਾ ਵੀ ਆਖਿਆ ਜਾਂਦਾ ਹੈ। ਪਹਿਲਾਂ ਛੇਵੇਂ ਪਾਤਸ਼ਾਹ ਨੇ ਵੀ ਕਈ ਥਾਵਾਂ 'ਤੇ ਚਰਨ ਪਾਏ, ਗੁਰੂ ਨਾਨਕ ਸਾਹਿਬ ਵੀ ਕਈ ਥਾਵਾਂ 'ਤੇ ਮਾਲਵੇ ਵਿੱਚ ਆਏ ਨੇ। ਛੇਵੇਂ ਪਾਤਸ਼ਾਹ ਤੋਂ ਬਾਅਦ ਸਤਿਗੁਰੂ ਹਰਿਰਾਏ ਸਾਹਿਬ ਜੀ ਨੇ ਵੀ ਕਈ ਥਾਵਾਂ 'ਤੇ ਚਰਨ ਪਾਏ। ਉਦੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਇਸ ਇਲਾਕੇ ਵਿੱਚ ਆਏ। ਆ ਇੱਧਰ ਮੂਲੋਵਾਲ ਨਗਰ ਹੈ ਗੁਰਮੁਖੋ, ਇੱਥੇ ਆਏ ਅਤੇ ਮੇਰੇ ਸਤਿਗੁਰ ਇੱਕ ਖੂਹ ਦੇ ਕਿਨਾਰੇ ਬਹਿ ਗਏ, ਕਾਫੀ ਸਮਾਂ ਬੈਠੇ ਰਹੇ, ਆਸਣ ਲੱਗ ਗਿਆ ਅਤੇ ਸੰਗਤ ਨੂੰ ਕਹਿੰਦੇ ਭਾਈ ਜਲ ਛਕਣਾ। ਪਿੰਡ ਵਾਲੇ ਵੀ ਇਕੱਠੇ ਹੋ ਕੇ ਆ ਗਏ। ਉਦੋਂ ਇੰਨਾ ਨਹੀਂ ਸੀ ਪਤਾ ਵੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਇੰਨੀ ਕਰਨੀ ਦੇ ਮਾਲਕ ਨੇ, ਬਹੁਤਾ ਨਹੀਂ ਸੀ ਜਾਣਦਾ ਕੋਈ। ਅਤੇ ਜਦੋਂ ਭਾਈ ਖੂਹ ਦੇ ਨੇੜੇ ਮਹਾਰਾਜ ਬੈਠੇ, ਕਹਿੰਦੇ ਜਲ ਛਕਣਾ, ਅਤੇ ਪਿੰਡ ਵਾਲੀ ਸੰਗਤ ਕਹਿੰਦੀ ਠੀਕ ਹੈ ਜੀ ਜਲ ਲੈ ਕੇ ਆਉਂਦੇ ਹਾਂ। ਬਰਤਨ ਲੈ ਕੇ ਨਾ ਪਰੇ ਨੂੰ ਤੁਰ ਪਏ ਪਿੰਡੋਂ ਬਾਹਰ ਬਾਹਰ। ਸਤਿਗੁਰ ਕਹਿੰਦੇ ਭਾਈ ਕੋਲੇ ਖੂਹ ਹੈ, ਇਹਦੇ 'ਚੋਂ ਕਿਉਂ ਨਹੀਂ ਕੱਢਦੇ ਪਾਣੀ, ਹੋਰ ਪਾਸੇ ਨੂੰ ਤੁਰ ਪਏ। ਫਿਰ ਪਿੰਡ ਵਾਲੀ ਸੰਗਤ ਨੇ ਦੱਸਿਆ ਮਹਾਰਾਜ
ਇਸ ਪਿੰਡ ਦੇ ਵਿੱਚ ਪਾਣੀ ਪੀਣ ਯੋਗ ਹੈ ਨਹੀਂ, ਬਾਹਰ ਇੱਕ ਦੋ ਖੂਹ ਨੇ, ਉੱਥੋਂ ਲਿਆਉਣਾ ਪੈਂਦਾ ਪੀਣ ਵਾਲਾ ਪਾਣੀ। ਸਤਿਗੁਰੂ ਕਹਿੰਦੇ ਭਾਈ ਇਸੇ ਨੂੰ ਮਿੱਠਾ ਕਰ ਲੈਂਦੇ ਹਾਂ। ਕਹਿੰਦੇ ਜੀ ਇਹ ਤਾਂ ਪੀਣ ਦੇ ਯੋਗ ਹੀ ਨਹੀਂ, ਖਾਰਾ ਵੀ ਹੈ ਕੌੜਾ ਵੀ ਹੈ। ਸਤਿਗੁਰ ਕਹਿੰਦੇ ਇਉਂ ਕਰੋ ਤੁਸੀਂ ਗੁੜ ਲਿਆਓ। ਇਹ ਵੀ ਇਤਿਹਾਸ ਵਿੱਚ ਦੱਸਿਆ ਹੈ, ਕਹਿੰਦੇ ਬਾਣੀਆਂ ਦੇ ਕੋਲ ਜਦੋਂ ਗੁੜ ਲੈਣ ਗਈ ਨਾ ਸੰਗਤ, ਉਹਨਾਂ ਨੇ ਕਿਹਾ ਜਾ ਕੇ ਵੀ ਗੁਰੂ ਤੇਗ ਬਹਾਦਰ ਆਏ ਨੇ ਸਿੱਖਾਂ ਦੇ ਗੁਰੂ, ਗੁੜ ਲੈ ਕੇ ਜਾਣਾ, ਖੂਹ 'ਚ ਪਾਉਣਾ। ਕਈਆਂ ਨੂੰ ਇਹ ਸੀ ਵੀ ਖੂਹ 'ਚ ਗੁੜ ਪਾ ਕੇ ਮਿੱਠਾ ਕਰਨਗੇ, ਪਰ ਅਸਲ ਵਿੱਚ ਗੁਰਮੁਖੋ ਮਹਾਰਾਜ ਦੀ ਤਾਂ ਮਿਹਰ ਦੀ ਨਜ਼ਰ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਨ ਵਾਲੇ ਸਿੱਖ ਬੈਠੇ ਹੋ, ਸਤਿਗੁਰ ਕਹਿੰਦੇ ਨੇ ਕੱਚੋ ਕੰਚਨ ਭਇਓ ਸ਼ਬਦ ਗੁਰ ਸ੍ਰਵਣ ਹੋ ਸੁਣੇ ਹੋ। ਕਹਿੰਦੇ ਜਿਹੜਾ ਕੱਚ ਹੈ ਨਾ ਕੰਚ, ਇਹ ਵੀ ਗੁਰਮੁਖ ਪਿਆਰਿਓ ਸਿਉਣਾ ਬਣ ਜਾਂਦਾ ਹੈ ਜੇ ਸਤਿਗੁਰੂ ਦੇ ਸ਼ਬਦਾਂ ਨੂੰ ਸੁਣਦਾ ਰਹੇ, ਆਖੋ ਸਤਨਾਮ। ਦੂਜਾ ਭਾਵ ਇਹ ਵੀ ਲੈ ਲਓ, ਜਿਨ੍ਹਾਂ ਮਨੁੱਖਾਂ ਦੀ ਕਦਰ ਇੱਕ ਕੱਚ ਜਿੰਨੀ ਵੀ ਨਹੀਂ, ਗੁਰੂ ਦੇ ਸ਼ਬਦ ਸੁਣਨ, ਗਿਆਨ ਲੈਣ ਗੁਰੂ ਤੋਂ, ਉਹਨਾਂ ਦੀ ਵੀ ਕਦਰ ਪੈ ਜਾਂਦੀ ਹੈ। ਕੱਚੋ ਕੰਚਨ ਭਇਓ ਸ਼ਬਦ ਗੁਰ ਸ੍ਰਵਣ ਹੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਕਹਿੰਦੇ ਸਤਿਗੁਰੂ ਦਾ ਨਾਮ ਜਦੋਂ ਮੂੰਹ ਤੋਂ ਉਚਾਰਾਂਗੇ ਨਾ, ਫਿਰ ਜ਼ਹਿਰ ਹੈ ਜਿਹੜੀ ਉਹ ਵੀ ਅੰਮ੍ਰਿਤ ਬਣ ਜਾਂਦੀ ਹੈ। ਕਈ ਮਨੁੱਖ ਵੀ ਇੱਦਾਂ ਦੇ ਹੁੰਦੇ ਆ, ਜਦੋਂ ਬੋਲਦੇ ਆ ਨਾ ਗੁਰਮੁਖੋ, ਉਹਨਾਂ ਨੇ ਜ਼ਹਿਰ ਦੇ ਬਚਨ ਹੀ ਉਗਲਨੇ ਹੈ। ਹਜੇ ਜ਼ਹਿਰ ਦਾ ਤਾਂ ਹੱਲ ਹੈ, ਜਿਹੜੇ ਬੋਲਾਂ ਦੇ ਤੀਰ ਵੱਜ ਜਾਂਦੇ ਆ ਇਹਦਾ ਕੋਈ ਹੱਲ ਨਹੀਂ ਹੈਗਾ। ਉਹ ਜ਼ਹਿਰ ਉਗਲਣ ਵਾਲੇ ਵੀ ਜੇ ਸਤਿਗੁਰੂ ਦੀ ਸ਼ਰਨ ਆਉਣ, ਮਹਾਰਾਜ ਦੇ ਬਚਨ ਸੁਣਨ, ਉਹ ਵੀ ਫਿਰ ਸੁਣ ਸੁਣ ਕੇ ਫਿਰ ਬੋਲਣ ਵੀ ਉਹੋ ਜਿਹਾ ਲੱਗ ਜਾਂਦੇ ਆ। ਕਹਿੰਦੇ ਜ਼ਹਿਰ ਵੀ ਭਾਈ ਅੰਮ੍ਰਿਤ ਬਣ ਜਾਂਦੀ ਹੈ। ਆਖੋ ਸਤਨਾਮ। ਲੋਹੋ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ। ਜਿੱਥੇ ਮਹਾਰਾਜ ਦੀ ਨਦਰ ਪੈ ਜਾਵੇ ਨਾ, ਫਿਰ ਲੋਹੇ ਦੀ ਕੀਮਤ ਵੀ ਲਾਲਾਂ ਵਰਗੀ ਪੈਂਦੀ ਹੈ। ਗੁਰਮੁਖੋ ਲਾਲਾਂ ਤੋਂ ਵੀ ਵੱਧ ਕੇ ਕੀਮਤ ਪੈਂਦੀ ਹੈ ਜਦੋਂ ਸਤਿਗੁਰੂ ਨਦਰ ਪਾ ਦੇਣ। ਪਾਹਣ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਪਾਹਣ ਕਹਿੰਦੇ ਨੇ ਪੱਥਰ, ਕਹਿੰਦੇ ਪੱਥਰ ਨੇ ਜਿਹੜੇ, ਉਹਨਾਂ ਦਾ ਵੀ ਮਾਨਕ ਵਾਂਗੂ ਮੁੱਲ ਪੈਂਦਾ, ਰਤਨ ਜਵੇਹਰ ਮਾਨਕ, ਇਹ ਕੀਮਤੀ ਚੀਜ਼ਾਂ ਨੇ ਗੁਰਮੁਖੋ। ਕਹਿੰਦੇ ਪੱਥਰਾਂ ਦਾ ਵੀ ਮਾਨਕਾਂ ਵਾਂਗੂ ਮੁੱਲ ਪੈਂਦਾ, ਪਰ ਕਦੋਂ ਪੈਂਦਾ? ਜੇ ਉਹ ਗੁਰੂ ਦੇ ਦਿੱਤੇ ਗਿਆਨ ਨੂੰ ਅੱਗੇ ਵੰਡਦੇ ਆ। ਆਖੋ ਸਤਨਾਮ। ਗਿਆਨ ਗੁਰ ਕਹਿਓ ਵਿਚਾਰੈ, ਗਿਆਨ ਤਾਂ ਗੁਰੂ ਦਾ ਹੈ। ਹੁਣ ਜਿਹੜੇ ਬਚਨ ਆਪਾਂ ਸਾਂਝੇ ਕਰਦੇ ਹਾਂ ਵੀ ਸਾਡਾ ਤਾਂ ਕੁਛ ਨਹੀਂ, ਗੁਰੂਆਂ ਦਾ ਇਤਿਹਾਸ ਹੈ, ਗੁਰੂਆਂ ਦੀ ਬਾਣੀ ਹੈ, ਬਸ ਆਪਾਂ ਤਾਂ ਵਿਚਾਰ ਕਰਨੀ ਹੈ ਨਾ। ਅਤੇ ਖਾਸ ਕਰਕੇ ਪੰਜਾਬੀਆਂ ਵਿੱਚ ਇਹ ਗੱਲ ਮੈਂ ਦੇਖੀ, ਇੱਥੇ ਵੀ ਵਿਚਰਦੇ ਹਾਂ ਸੰਗਤ ਵਿੱਚ, ਬਾਹਰ ਵੀ ਵਿਦੇਸ਼ਾਂ ਵਿੱਚ ਵੀ ਜਾਈਦਾ ਹੈ, ਜਿੱਥੇ ਕਿਤੇ ਵੀ ਪੰਜਾਬੀ ਕੋਈ ਗੁਰੂ ਕਾ ਸਿੱਖ ਬੈਠਾ ਹੈ, ਜਿਹੜਾ ਵੀ ਕੋਈ ਗੁਰੂ ਦੀ ਗੱਲ ਕਰਦਾ ਨਾ, ਉਹਦਾ ਇੰਨਾ ਸਤਿਕਾਰ ਕਰਦੇ ਆ, ਮਾਇਆ ਦੀ ਗੱਲ ਤਾਂ ਛੱਡੋ, ਤਨ ਮਨ ਧਨ ਸਭ ਕੁਛ ਹੀ ਅਰਪਣ ਕਰ ਦਿੰਦੇ ਆ। ਕੋਈ ਸੁਣਾਵੇ ਸਹੀ ਗੁਰੂ ਦੀ ਗੱਲ, ਪਰ ਗੁਰਮੁਖੋ ਹੁਣ ਗੱਲਾਂ ਗੁਰੂ ਦੀਆਂ ਘੱਟ, ਹੋਰਾਂ ਦੀ ਨਿੰਦਿਆ ਜ਼ਿਆਦਾ ਹੁੰਦੀ ਹੈ। ਬਚੋ ਇਹਨਾਂ ਕੰਮਾਂ ਤੋਂ।
ਮਹਾਰਾਜ ਕਹਿੰਦੇ ਨੇ ਮੁੱਲ ਪੈ ਜੂ ਤੇਰਾ ਵੀ, ਪਰ ਗੁਰੂ ਦੇ ਦਿੱਤੇ ਹੋਏ ਗਿਆਨ ਦੀ ਤੂੰ ਵਿਚਾਰ ਕਰਿਆ ਕਰ। ਆਖੋ ਸਤਨਾਮ। ਕੱਠੋ ਸ੍ਰੀ ਖੰਡ ਭਇਓ, ਕੱਠੋ ਸ੍ਰੀ ਖੰਡ ਸਤਿਗੁਰ ਕੀਓ। ਕਾਠ ਨਾਮ ਹੈ ਲੱਕੜ ਦਾ, ਅਤੇ ਸ੍ਰੀ ਖੰਡ ਕਹੀਏ ਚੰਦਨ ਹੈ ਤਾਂ ਚੰਦਨ ਵੀ ਲੱਕੜੀ ਹੈ, ਪਰ ਉਹ ਬਹੁਤ ਮਹਿੰਗੀ ਹੈ। ਕਈਆਂ ਨੇ ਤਾਂ ਵੇਖਿਆ ਵੀ ਨਹੀਂ ਹੋਣਾ ਚੰਦਨ ਗੁਰਮੁਖ, ਖਰੀਦਣਾ ਤਾਂ ਦੂਰ ਹੈ। ਮਹਾਰਾਜ ਕਹਿੰਦੇ ਆਮ ਲੱਕੜ ਵਰਗੇ ਨੇ ਜਿਹੜੇ, ਉਹਨਾਂ ਦੀ ਵੀ ਗੁਰਮੁਖ ਪਿਆਰਿਓ ਚੰਦਨ ਵਰਗੀ ਕਦਰ ਪੈ ਜਾਂਦੀ ਹੈ। ਕੱਠੋ ਸ੍ਰੀ ਖੰਡ ਸਤਿਗੁਰ ਕੀਓ, ਦੁੱਖ ਦਰਿੱਦਰ ਤਿਨਕੇ ਗਏ ਹੈ। ਉਹਨਾਂ ਦੇ ਕਹਿੰਦੇ ਦੁੱਖ ਦਰਿੱਦਰ ਸਭ ਦੂਰ ਨੱਠ ਜਾਂਦੇ ਨੇ, ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪਰੇਤ ਸੁਰ ਨਰ ਪਏ। ਕਹਿੰਦੇ ਜਿਨ੍ਹਾਂ ਨੇ ਸਤਿਗੁਰੂ ਦੇ ਚਰਨ ਪਰਸ ਲਏ, ਜਿਹੜੇ ਮਾਲਕ ਦੇ ਬਣ ਗਏ, ਬੰਦਿਆਂ ਦੀ ਤਾਂ ਗੱਲ ਕਹਿਣੀ ਕੀ, ਪਸ਼ੂ ਪ੍ਰੇਤ ਵੀ ਗੁਰਮੁਖ ਪਿਆਰੇ ਉਹ ਦੇਵਤੇ ਬਣ ਗਏ। ਆਖੋ ਸਤਨਾਮ। ਇੱਧਰ ਮੌੜਾਂ ਦਾ ਇਲਾਕਾ ਮੌੜ ਕਲਾਂ ਚਲੇ ਜਾਓ, ਇੱਥੇ ਪ੍ਰੇਤ ਹੀ ਕੱਢਿਆ ਸੀ ਗੁਰੂ ਤੇਗ ਬਹਾਦਰ ਜੀ ਨੇ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ, ਪੂਜਾ ਹੁੰਦੀ ਹੈ। ਇਹ ਮਾਲਕ ਮਿਹਰ ਦੀ ਨਜ਼ਰ ਕਰ ਦੇਵੇ, ਆਪਣਾ ਵੀ ਫਰਜ਼ ਬਣਦਾ, ਜੁੜੀਏ ਭਾਈ। ਸੋ ਮੂਲੋਵਾਲ ਦਾ ਇਤਿਹਾਸ ਆਪਾਂ ਸਾਂਝਾ ਕਰਦੇ ਸੀ। ਸਤਿਗੁਰ ਖੂਹ 'ਤੇ ਬੈਠੇ, ਕਹਿੰਦੇ ਲਿਆਓ ਗੁੜ, ਆਪਾਂ ਪਾਣੀ ਮਿੱਠਾ ਕਰਨਾ। ਅਤੇ ਬਾਣੀਆਂ ਕੋਲ ਗਏ, ਕਹੀ ਵੀ ਗੁੜ ਦੇ ਦਿਉ। ਅਤੇ ਬਾਣੀਆਂ ਦੇ ਮਨ 'ਚ ਪਤਾ ਨਹੀਂ ਕੀ ਆ ਗਿਆ, ਸੇਠਾਂ ਨੇ ਸੋਚਿਆ ਵੀ ਸਿੱਖਾਂ ਦਾ ਗੁਰੂ ਆਇਆ, ਕੀ ਪਤਾ ਇਹਨੇ ਕਿੱਧਰ ਨੂੰ ਜਾਣਾ, ਇਹਦਾ ਕਿਹੜਾ ਟਿਕਾਣਾ, ਕੀ ਪਤਾ ਇਹਨਾਂ ਨੇ ਮਾਇਆ ਦੇਣੀ ਹੈ ਜਾਂ ਨਹੀਂ। ਜਿਹੜਾ ਢਿੱਲਾ ਜਿਹਾ ਗੁੜ ਪਿਆ ਸੀ ਨਾ ਬੇਕਾਰ, ਉਹ ਚੱਕ ਕੇ ਫੜਾ ਤਾ। ਅਤੇ ਢਿੱਲਾ ਗੁੜ ਹੁਣ ਤੁਸੀਂ ਵੀ ਕਈਆਂ ਨੇ ਕੰਨ ਚੱਕ ਲਏ ਹੋਣੇ ਆ, ਕਿਹੜੇ ਕੰਮ ਆਉਂਦਾ, ਹਟ ਜਾਓ ਪਿਆਰਿਓ, ਕੋਈ ਫਾਇਦਾ ਨਹੀਂ ਇਹਨਾਂ ਕੰਮਾਂ ਦਾ। ਢਿੱਲਾ ਜਿਹਾ ਗੁੜ ਦੇ ਤਾ ਟੋਕਰਿਆਂ 'ਚ ਪਾ ਕੇ, ਅਤੇ ਜਦੋਂ ਉਹ ਲਿਆਏ, ਮਹਾਰਾਜ ਕਹਿੰਦੇ ਭਾਈ ਇਹ ਕੀ ਅੱਧਾ ਕੁ ਤਾਂ ਥੱਲੇ ਹੀ ਨੁੱਚੜਦਾ ਆਉਂਦਾ ਗੁੜ ਹੈ ਕੋਈ ਇਹ? ਕਹਿੰਦੇ ਜੀ ਸੇਠਾਂ ਨੇ ਬਾਣੀਆਂ ਨੇ ਢਿੱਲਾ ਜਾ ਦੇਤਾ। ਮਹਾਰਾਜ ਕਹਿੰਦੇ ਫਿਕਰ ਨਾ ਕਰੋ, ਇਹ ਵੀ ਢਿੱਲੇ ਹੋ ਜਾਈ ਜਾਣਗੇ, ਕੋਈ ਬਾਣੀਆਂ ਨਹੀਂ ਮੂਲਵਾਲ 'ਚ। ਮਹਾਰਾਜ ਕਹਿੰਦੇ ਕੋਈ ਨਹੀਂ, ਫਿਰ ਹੁਣ ਗੁਣ ਦੀ ਲੋੜ ਨਹੀਂ ਹੈ, ਗੁੜ ਦਾ ਖਹਿੜਾ ਛੱਡੋ, ਆਓ ਸਿਮਰਨ ਕਰੋ। ਸੰਗਤ ਨੇ ਬੈਠ ਕੇ ਕੀਤਾ ਸਿਮਰਨ, ਮਹਾਰਾਜ ਨੇ ਮਿਹਰ ਦੀ ਪਾਈ ਨਦਰ ਇੱਕ ਸਿੱਖ ਨੂੰ, ਕਹਿੰਦੇ ਕੱਢ ਇਸੇ ਖੂਹ 'ਚੋਂ ਪਾਣੀ, ਜਿਹਦਾ ਸਾਰਿਆਂ ਨੂੰ ਕੌੜਾ ਪਾਣੀ ਸੀ ਨਾ ਖਾਰਾ। ਸਤਿਗੁਰ ਕਹਿੰਦੇ ਕੱਢੋ ਜਲ, ਜਦੋਂ ਗੜਵਾ ਭਰ ਕੇ ਕੱਢਿਆ ਛਕਿਆ ਸਤਿਗੁਰ ਨੇ ਆਪ, ਬਾਅਦ ਵਿੱਚ ਸਾਰੀ ਸੰਗਤ ਨੇ ਛਕਿਆ, ਕਹਿੰਦੇ ਸ਼ਹਿਦ ਨਾਲੋਂ ਵੀ ਮਿੱਠਾ ਪਾਣੀ ਹੋ ਗਿਆ। ਆਖੋ ਸਤਨਾਮ। ਉੱਥੇ ਕਿਹੜਾ ਗੁਰਮੁਖੋ ਦਵਾਈ ਪਾਉਣੀ ਸੀ, ਇਹ ਤਾਂ ਨਦਰ ਹੈ। ਕਿਰਪਾ ਦ੍ਰਿਸ਼ਟ ਤਨ ਜਾਹੇ ਨੇ ਹਰ ਹੋ, ਤਾਂ ਕਿ ਤਾਪ ਤਨਕਮੋ ਹਰ ਹੋ। ਮੇਰੇ ਸਤਿਗੁਰ ਨੇ ਮਿਹਰ ਦੀ ਨਜ਼ਰ ਪਾਈ। ਲਓ ਬੋਲਿਓ ਸਾਰੀ ਸੰਗਤ, ਜਦੋਂ ਨਦਰ ਗੁਰਾਂ ਨੇ ਪਾਈ, ਖੂਹ ਦਾ ਪਾਣੀ ਮਿੱਠਾ ਹੋ ਗਿਆ। ਜਦੋਂ ਨਦਰ ਗੁਰਾਂ ਨੇ ਪਾਈ, ਖੂਹ ਦਾ ਪਾਣੀ ਮਿੱਠਾ ਹੋ ਗਿਆ। ਜਦੋਂ ਨਦਰ ਗੁਰਾਂ ਨੇ ਪਾਈ, ਖੂਹ ਦਾ ਪਾਣੀ
ਮਿੱਠਾ ਹੋ ਗਿਆ। ਖੂਹ ਦਾ ਪਾਣੀ ਪਿਆਰੇ ਖੂਹ ਦਾ ਪਾਣੀ ਮਿੱਠਾ ਹੋ ਗਿਆ, ਪਿਆਰੇ ਖੂਹ ਦਾ ਪਾਣੀ ਮਿੱਠਾ ਹੋ ਗਿਆ। ਸਤਿਗੁਰ ਨੇ ਪਾਈ ਨਦਰ ਤੇ ਮਿੱਠਾ ਕਰਤਾ ਪਾਣੀ ਮੂਲੋ ਵਾਲ ਗੁਰਮੁਖੋ, ਹੁਣ ਤੱਕ ਵੀ ਮਿੱਠਾ ਹੈ। ਇੱਥੇ ਫਿਰ ਕਾਫੀ ਸਮਾਂ ਰਹੇ, ਸੰਗਤ ਨੂੰ ਨਾਮ ਬਾਂਦਾਨ ਉਪਦੇਸ਼ ਬਖਸ਼ਿਆ, ਗੁਰਮਤ ਦਾ ਗਿਆਨ ਕਰਾਇਆ। ਉੱਥੋਂ ਚੱਲ ਕੇ ਮਹਾਰਾਜ ਇੱਕ ਦੋ ਥਾਵਾਂ 'ਤੇ ਹੋਰ ਵੀ ਟਿਕੇ ਅਤੇ ਸਿੱਖੇ ਆ ਗਏ ਗੁਰਮੁਖੋ। ਸਿੱਖੇ ਜਦੋਂ ਆਏ, ਸਤਿਗੁਰੂ ਜੀ ਦਾ ਦੀਵਾਨ ਸੱਜਦਾ, ਸੰਗਤ ਬਹੁਤ ਆਈ। ਸਿੱਖਾਂ ਨੇ ਗੁਰਮੁਖ ਪਿਆਰਿਓ ਗੁਰੂ ਘਰ ਦਾ ਪ੍ਰਚਾਰ ਕਰਨਾ, ਇਸੇ ਤਰ੍ਹਾਂ ਦੀਵਾਨ ਸਜਿਆ, ਉੱਚੇ ਆਸਣ 'ਤੇ ਸਤਿਗੁਰ ਬਿਰਾਜਮਾਨ ਅਤੇ ਸੰਗਤ ਵੀ ਬਹੁਤ ਬੈਠੀ। ਅਤੇ ਇੱਥੇ ਇੱਕ ਚੌਧਰੀ ਸੀ ਜਵੰਦਾ ਗੁਰਮੁਖ, ਉਹ ਘੋੜੇ 'ਤੇ ਚੜ੍ਹਿਆ। ਇੱਕ ਯੋਗੀ ਦਾ ਸੀ ਉਹ ਚੇਲਾ, ਨਾਥ ਸੀ ਇੱਥੇ ਸੇਖੇ ਦੇ ਰਹਿਣ ਵਾਲੇ ਮਹਾਤਮਾ, ਉਹਨਾਂ ਦਾ ਉਹ ਸੇਵਕ ਸੀ। ਅਤੇ ਘੋੜੇ 'ਤੇ ਚੜ੍ਹਿਆ ਨਾ ਚੌਧਰੀ, ਕਦੇ ਸੰਗਤ ਵਿੱਚੋਂ ਦੀ ਇੱਧਰ ਲੰਘ ਜੇ ਕਦੇ ਇੱਧਰ, ਇਹ ਵੀ ਕਈਆਂ ਦਾ ਸੁਭਾਅ ਹੁੰਦਾ। ਇੱਥੇ ਪਹਿਲਾਂ ਹੀ ਬੇਨਤੀ ਕਰਦਿਆਂ ਖਿਆਲ ਰੱਖਿਓ, ਗੁਰੂ ਦੀ ਚੱਲਦੀ ਹੋਵੇ ਗੱਲ, ਗੁਰਬਾਣੀ ਦਾ ਹੁੰਦਾ ਹੋਵੇ ਜਾਪ, ਜਿਹੜਾ ਇੱਥੇ ਆ ਕੇ ਵੀ ਰੌਲਾ ਪਾਉਂਦਾ ਸਾਰੀ ਜ਼ਿੰਦਗੀ, ਉਹਦੇ ਘਰ 'ਚ ਵੀ ਰੌਲਾ ਹੀ ਰਹਿੰਦਾ। ਗੁਰੂ ਜੇ ਸੇਵਾ ਕਰੋਗੇ ਤੁਹਾਡੀ ਸੇਵਾ ਹੋਜੂ, ਜੇ ਆਪਾਂ ਕਿਸੇ ਦਾ ਮਾਣ ਵਧਾਵਾਂਗੇ ਅਗਲਾ ਆਪਣਾ ਵੀ ਵਧਾਉਂਦਾ। ਅਤੇ ਇੱਥੇ ਮਹਾਰਾਜ ਕਹਿੰਦੇ, ਜਿਹਾ ਬੀਜੈ ਸੋ ਲਾਉਣਾ, ਕਰਮਾ ਸੰਦੜਾ ਖੇਤ, ਜਿਹੋ ਜਿਹਾ ਬੀਜ ਬੀਜਾਂਗੇ ਉਹੋ ਜਿਹਾ ਹੀ ਫਲ ਭੁਗਤਣਾ ਪੈਂਦਾ। ਹੁਣ ਉਹ ਸੰਗਤ ਵਿੱਚੋਂ ਦੀ ਨਾ ਕਦੇ ਇੱਧਰ ਟੱਪ ਜੇ ਕਦੇ ਇੱਧਰ ਘੋੜੇ 'ਤੇ ਚੜ੍ਹਿਆ, ਅਤੇ ਸਤਿਗੁਰ ਕਹਿੰਦੇ, ਮਹਾਰਾਜ ਭਾਈ ਇਹ ਕੌਣ ਹੈ? ਸੰਗਤ ਬੈਠੀ ਬਾਣੀ ਪੜ੍ਹਦੀ ਹੈ, ਰੱਬ ਘਰ ਦੀ ਗੱਲ ਚੱਲਦੀ ਹੈ, ਇਕੱਲਾ ਹੀ ਕਦੇ ਇੱਧਰ ਕਦੇ ਇੱਧਰ। ਕਹਿੰਦੇ ਜੀ ਇਹ ਚੌਧਰੀ ਹੈ, ਜਵੰਦਾ ਚੌਧਰੀ। ਇਹ 22-23 ਪਿੰਡਾਂ ਦਾ ਮਾਲਕ ਸੀ ਇਸ ਇਲਾਕੇ ਦੇ, 22-23 ਪਿੰਡ, ਬਾਈਆ ਵੱਜਦਾ ਸੀ। ਕਹਿੰਦੇ 22-23 ਪਿੰਡਾਂ ਦਾ ਮਾਲਕ ਹੈ,
ਇਹਨੂੰ ਚੌਧਰ ਦਾ ਹੰਕਾਰ ਹੈ, ਇਹ ਨਹੀਂ ਕਿਸੇ ਅੱਗੇ ਝੁਕਦਾ। ਅਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ ਮੁੱਖੋਂ ਇੱਕ ਸਹਿਜ ਸੁਭਾਅ ਬਚਨ ਨਿਕਲ ਗਿਆ। ਮਹਾਰਾਜ ਕਹਿੰਦੇ ਜਿਹੜਾ ਸੰਗਤ ਦਾ ਸਤਿਕਾਰ ਨਹੀਂ ਕਰਦਾ, ਆਏ ਗਏ ਸਾਧੂ ਸੰਤ ਮਹਾਤਮਾ ਦੀ ਕਦਰ ਨਹੀਂ ਕਰਦਾ, ਇਹ ਚੌਧਰੀ ਨਹੀਂ ਰਹਿਣਾ। ਲੈ ਯਾਦ ਰੱਖਿਓ ਉਦੋਂ ਬਚਨ ਕਹੇ ਸੀ, ਲਓ ਪੜ੍ਹ ਹੀ ਲਈਏ। ਨਾ ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਕਹਿੰਦੇ ਥੇ ਹੋ ਜੂ ਸਭ ਕੁਛ। ਨਾ ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਨਾ ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਨਾ ਬਾਈਆ ਨਾ ਤੇਈਆ ਜੀ ਸਭ ਹੋ ਜੂ ਥੇਈਆ ਥੇਈਆ, ਨਾ ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਨਾ ਬਾਈਆ ਨਾ ਤੇਈਆ ਜੀ ਸਭ ਹੋਸੀ ਥੇਈਆ ਥੇਈਆ, ਸਹਿਜ ਸੁਭਾਅ ਬਚਨ ਨਿਕਲਿਆ। ਸਾਧੂ ਬੋਲੇ ਸਹਿਜ ਸੁਭਾਏ ਸਾਧਕਾ ਕਹਿਆ ਬਿਰਥਾ ਨਾ ਜਾਏ, ਕੋਈ ਜਾਣ ਬੁੱਝ ਕੇ ਨਹੀਂ ਸੀ ਕੀਤਾ, ਉਹਨੇ ਸੰਗਤ ਦੀ ਨਿਰਾਦਰੀ ਕੀਤੀ ਅਤੇ ਗੁਰੂ ਦੀ ਨਿਰਾਦਰੀ ਕੀਤੀ। ਹੁਣ ਜਦੋਂ ਇਹਨੂੰ ਇਹ ਬਚਨ ਸੁਣ ਗਿਆ, ਘੋੜਾ ਭਜਾ ਕੇ ਲੱਗਿਆ ਜਾਣ, ਕਹਿੰਦੇ ਅੜਕ ਕੇ ਘੋੜਾ ਡਿੱਗ ਪਿਆ, ਡਿੱਗਦੇ ਦੀ ਇਹਦੀ ਲੱਤ ਟੁੱਟ ਗਈ ਉਦੋਂ ਹੀ। ਫਿਰ ਨਾਲ ਦੇ ਚੱਕ ਕੇ ਲੈ ਗਏ ਜਿਹਦਾ ਇਹ ਚੇਲਾ ਸੀ ਜੋਗੀ ਕੋਲੇ, ਨਾਥ ਕੋਲੇ। ਉਹਨੇ ਪੁੱਛਿਆ ਵੀ ਕੀ ਹੋ ਗਿਆ ਚੌਧਰੀ ਨੂੰ, ਫਿਰ ਨਾਲ ਦਿਆਂ ਨੇ ਦੱਸਿਆ ਆਪ ਤਾਂ ਦੁਖੀ ਹੁੰਦਾ ਚੀਕਾਂ ਮਾਰਦਾ ਸੀ। ਨਾਲ ਦੇ ਕਹਿੰਦੇ ਇੱਥੇ ਸਿੱਖਾਂ ਦਾ ਗੁਰੂ ਆਇਆ ਨੌਵੇਂ ਗੁਰੂ ਤੇਗ ਬਹਾਦਰ, ਉਹਦਾ ਤ੍ਰਿਸਕਾਰ ਹੋ ਗਿਆ। ਫਿਰ ਯੋਗੀ ਨਾਥ ਕਹਿੰਦੇ ਚੌਧਰੀਆ ਕੀ ਗੱਲ ਹੋ ਗਈ, ਇਹ ਕਹਿੰਦਾ ਮੈਨੂੰ ਨਹੀਂ ਸੀ ਪਤਾ ਵੀ ਉਹ ਕੀ ਹੈ ਚੀਜ਼, ਮੈਥੋਂ ਹੋ ਗਿਆ ਉਹਦਾ ਨਿਰਾਦਰ। ਉਹਨੇ ਬਚਨ ਕਰਤਾ ਵੀ ਨਾ ਬਾਈਆ ਨਾ ਤੇਈਆ ਸਭ ਹੋਸੀ ਥੇਈਆ ਥੇਈਆ। ਉਹ ਯੋਗੀ ਨਾਥ ਜਾਣਦਾ ਸੀ, ਕਹਿੰਦਾ ਚੌਧਰੀਆ ਤਾਂ ਬਹੁਤ ਵੱਡੀ ਭੁੱਲ ਕੀਤੀ ਚੌਧਰ ਦੇ ਹੰਕਾਰ ਵਿੱਚ। ਸਿੱਖਾਂ ਦੇ ਗੁਰੂ ਗੁਰੂ ਤੇਗ ਬਹਾਦਰ ਆਏ ਨੇ, ਉਹ ਤਾਂ ਬਹੁਤ ਕਰਨੀ ਦੇ ਮਾਲਕ ਨੇ, ਉਹਨਾਂ ਨੇ ਤਾਂ ਇਸ ਇਲਾਕੇ ਨੂੰ ਤਾਰਨਾ। ਜੇ ਉਹਨਾਂ ਦੇ ਘਰੋਂ ਤੈਨੂੰ ਮਾਰ ਪੈ ਗਈ ਤੂੰ ਕਿਤੋਂ ਵੀ ਬਖਸ਼ਿਆ ਨਹੀਂ ਜਾਣਾ। ਠੀਕ ਹੈ ਮੈਂ ਤੇਰਾ ਗੁਰੂ ਹਾਂ, ਪਰ ਗੁਰੂ ਘਰ ਦੇ ਧੱਕੇ ਹੋਏ ਨੂੰ ਮੈਂ ਵੀ ਕੁਛ ਨਹੀਂ ਕਰ ਸਕਦਾ, ਕਹਿੰਦਾ। ਅਤੇ ਸਾਧ ਸੰਗਤ ਜੀ, ਚੌਧਰੀ ਕਹਿੰਦਾ ਹੁਣ ਕੀ ਕਰੀਏ। ਫਿਰ ਉਹ ਯੋਗੀ ਨਾਥ ਜਿਹੜੇ ਮਹਾਤਮਾ ਸੀ ਨਾ, ਉਹ ਕਹਿੰਦੇ ਕੁਛ ਨਹੀਂ ਹੁੰਦਾ, ਚੱਲ ਚੱਲੀਏ ਮਹਾਰਾਜ ਦੇ ਸ਼ਰਨ ਜਾ ਕੇ ਪੈ ਜਾ, ਕਿਉਂਕਿ ਸੁਣਿਆ ਜੋ ਸ਼ਰਨ ਆਵੇ
ਤਿਸ ਕੰਠ ਲਾਵੈ। ਰੋਜ਼ ਆਪਾਂ ਵੀ ਪੜ੍ਹਦੇ ਹਾਂ ਨਾ, ਅੜੇ ਸੋ ਝੜੇ ਸ਼ਰਨ ਪਵੇ ਸੋ ਤਰੇ। ਕਹਿੰਦੇ ਜਾ ਕੇ ਸ਼ਰਨ ਪੈ ਜਾ ਮਹਾਰਾਜ ਦੀ। ਫਿਰ ਉਹ ਮਹਾਤਮਾ ਲੈ ਕੇ ਆਏ, ਆ ਕੇ ਕਹਿੰਦੇ ਜੀ ਇਹ ਮੇਰਾ ਸੇਵਕ ਹੈ, ਇਹ ਸਤਿਗੁਰ ਤੁਹਾਨੂੰ ਜਾਣਦਾ ਹੀ ਨਹੀਂ ਸੀ, ਨਰਾਦਰੀ ਕਰ ਬੈਠਾ, ਪਰ ਤੁਹਾਡੇ ਬਚਨ ਵੀ ਖਾਲੀ ਨਹੀਂ ਜਾਂਦੇ, ਕਿਰਪਾ ਕਰੋ ਇਹਨੂੰ ਬਖਸ਼ ਦਿਓ। ਮਹਾਰਾਜ ਕਹਿੰਦੇ ਹੁਣ ਤਾਂ ਬਚਨ ਨਿਕਲ ਗਿਆ, ਕਿਹੜਾ ਕਲਈਆ ਜਿਹੜਾ ਫੜ ਲੇ ਫੜਕ ਦੇ ਕੇ, ਮੂੰਹੋਂ ਗਈ ਗੱਲ ਤੇ ਕਮਾਣੋ ਸੁੱਟੇ ਸਰ ਨੂੰ, ਕਿਹੜਾ ਕਲਈਆ ਜਿਹੜਾ ਤੋਰ ਦੇਵੇ ਮਾਘੀ ਸਿੰਘਾ ਪਹੀਏ ਬਿਨਾਂ ਗੱਡੀ ਤੇ ਰੁਪਈਏ ਬਿਨਾਂ ਘਰ ਨੂੰ। ਮਾਇਆ ਬਿਨਾਂ ਘਰ ਨਹੀਂ ਚੱਲਦੇ, ਪਹੀਆ ਬਿਨਾਂ ਗੱਡੇ ਨਹੀਂ ਚੱਲਦੇ, ਅੱਗੇ ਹੁੰਦੇ ਗੱਡੇ ਗੁਰਮੁਖੋ। ਤੇ ਮੂੰਹੋਂ ਗਈ ਗੱਲ ਵੀ ਇੱਕਦਮ ਨਹੀਂ ਫੜੀ ਜਾਂਦੀ, ਤੀਰ ਚੋਂ ਕਮਾਨ ਚੋਂ ਛੁੱਟਿਆ ਹੋਇਆ ਤੀਰ ਵੀ ਨਹੀਂ ਫੜਿਆ ਜਾਂਦਾ। ਸਤਿਗੁਰ ਤੇਗ ਬਹਾਦਰ ਕਹਿੰਦੇ ਉਹ ਤਾਂ ਜਿਹੜਾ ਬਚਨ ਹੋਣਾ ਸੀ ਹੋ ਗਿਆ। ਫਿਰ ਇਸ ਚੌਧਰੀ ਨੂੰ ਕਿਹਾ ਨਾਥ ਨੇ, ਖਿਮਾ ਮੰਗੀ, ਫਿਰ ਮਹਾਰਾਜ ਇਹਨੂੰ ਬਖਸ਼ ਦਿਓ। ਸਤਿਗੁਰ ਕਹਿੰਦੇ ਬਖਸ਼ਣ ਦੇ ਯੋਗ ਤਾਂ ਹੈ ਨਹੀਂ ਸੀ, ਪਰ ਵਿਚੋਲੇ ਸਾਧੂ ਬਣ ਗਏ, ਆਖੋ ਸਤਨਾਮ। ਕਹਿੰਦੇ ਹੁਣ ਇੱਥੇ ਤਾਂ ਨਹੀਂ ਇਹਨਾਂ ਦਾ ਕੁਛ ਬਣਨਾ, ਬਾਹਰ ਜਿੱਥੇ ਮਰਜ਼ੀ ਚਲੇ ਜਾਣ, ਰੋਟੀ ਤੋਂ ਭੁੱਖੇ ਨਹੀਂ ਮਰਨਗੇ, ਆਖੋ ਸਤਨਾਮ। ਆ ਪਿੱਛੇ ਜੇ ਗੁਰਮੁਖ ਪਿਆਰਿਓ ਕੁਛ ਹਾਲਾਤ ਇੱਦਾਂ ਦੇ ਬਣੇ, ਦੁਨੀਆਂ ਨੂੰ ਛੱਡ ਛੱਡ ਇਲਾਕਾ ਜਾਣਾ ਪਿਆ ਗੁਰਮੁਖ। ਇਸ ਤਰ੍ਹਾਂ ਮਹਾਰਾਜ ਜੀ ਨੇ ਸੇਖੇ ਦੇ ਵਿੱਚ ਖੇਡਾਂ ਵਰਤਾਈਆਂ, ਸਾਰੀ ਸੰਗਤ ਸੇਖੇ ਦੀ ਫਿਰ ਮਹਾਰਾਜ ਦੇ ਚਰਨੀ ਪਈ, ਸੇਵਾ ਕਰਕੇ ਗੁਰਮੁਖ ਪਿਆਰਿਓ ਸ਼ਰਧਾ ਵਾਲਿਆਂ ਨੇ ਭੰਡਾਰੇ ਭਰ ਲਏ, ਅਤੇ ਜਿਹੜੇ ਹੰਕਾਰੀ ਸੀ ਉਹ ਖਾਲੀ ਵੀ ਰਹਿ ਗਏ, ਮਾਰ ਖਾ ਗਏ ਸਗੋਂ। ਉੱਥੋਂ ਚੱਲੇ ਮਹਾਰਾਜ ਫਰਵਾਹੀ ਆਉਂਦੇ ਨੇ, ਰਸਤੇ ਦੇ ਵਿੱਚ ਨਾ ਇੱਕ ਯੋਗੀ ਪੁੱਠਾ ਲਮਕੀ ਜਾਂਦਾ, ਕਹਿੰਦੇ ਸਤਿਗੁਰ ਲੱਗੇ ਕੋਲ ਦੀ ਲੰਘਣ, ਸਿੱਖ ਕਹਿੰਦੇ ਮਹਾਰਾਜ ਆ ਕੀ, ਇਹ ਤਾਂ ਬੜਾ ਤਪੱਸਵੀ ਲੱਗਦਾ, ਪੁੱਠਾ ਲਮਕ ਕੇ ਭਜਨ ਕਰਦਾ। ਮਹਾਰਾਜ ਕਹਿੰਦੇ ਗੁਰੂ ਨਾਨਕ ਦੇ ਬਚਨ ਭੁੱਲ ਗਏ ਤੁਸੀਂ, ਅਸਲ ਵਿੱਚ ਨਾ ਸਿੱਖ ਸੰਗਤ ਬੈਠੀ ਹੈ, ਆਸਾ ਦੀ ਵਾਰ ਸਾਡੇ ਘਰਾਂ 'ਚੋਂ ਖਤਮ ਹੁੰਦੀ ਜਾ ਰਹੀ ਹੈ। ਅੱਗੇ ਆਸਾ ਦੀ ਵਾਰ ਦਾ ਕੀਰਤਨ ਨਾ ਨਾ ਹੁੰਦਾ ਜਿੰਨਾ ਚਿਰ, ਉਨਾ ਚਿਰ ਮੁੰਡੇ ਕੁੜੀ ਦੇ ਆਨੰਦ ਕਾਰਜ ਵੀ ਨਹੀਂ ਸੀ ਹੁੰਦੇ, ਪੁਰਾਣੇ ਬਜ਼ੁਰਗ ਬੈਠੇ ਹੋ ਤੁਹਾਨੂੰ ਪਤਾ ਹੈ। ਆਸਾ ਦੀ ਵਾਰ ਵਿੱਚ ਬਹੁਤ ਕੁਛ ਦੱਸਿਆ ਸਤਿਗੁਰ ਨੇ। ਹੁਣ ਆਸਾ ਦੀ ਵਾਰ ਵਿੱਚ ਹੀ ਬਚਨ ਆਉਂਦਾ, ਪੱਗ ਉੱਪੇ ਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਸ਼ਾਈ ਪਾਈ, ਮੂਰਖ ਅੰਧਾ ਪਤ ਗਵਾਈ, ਬਿਣ ਨਾਵੈ ਕਿਸ ਥਾਏ ਨਾ ਪਾਈ। ਸਤਿਗੁਰੂ ਕਹਿੰਦੇ ਇਹਨੂੰ ਮਹਾਤਮਾ ਨਾ ਜਾਣੋ, ਜਿਹੜਾ ਇਹ ਤਾਹਾਂ ਨੂੰ ਪੈਰ ਕਰਕੇ ਲਮਕੀ ਜਾਂਦਾ ਨਾ, ਇਹਨੇ ਪਿੱਛੇ ਪੁੱਠੇ ਕੰਮ ਕੀਤੇ ਹੋਣਗੇ, ਆਖੋ ਸਤਨਾਮ। ਆ ਜਾਓ ਚੱਲੀਏ। ਉਹ ਯੋਗੀ ਵੀ ਮਹਾਰਾਜ ਦੇ ਚਰਨੀ ਪਿਆ, ਕਹਿੰਦਾ ਸਤਿਗੁਰ ਇਹ ਤਾਂ ਪਤਾ ਨਹੀਂ ਪਿੱਛੇ ਕਰਮ ਕੀ ਕੀਤੇ ਨੇ, ਪਰ ਤੁਹਾਡੇ ਦਰਸ਼ਨ ਹੋ ਗਏ, ਮੇਰੇ ਭਾਗ ਚੰਗੇ ਜਾਣੋ। ਉਹਨੂੰ ਵੀ ਮਹਾਰਾਜ ਨੇ ਨਾਮਦਾਨ ਉਪਦੇਸ਼ ਦਿੱਤਾ ਤਾਰਿਆ। ਫਿਰ ਫਰਵਾਹੀ ਨਗਰ ਜਦੋਂ ਆਏ, ਰਾਤ ਪੈ ਚੁੱਕੀ ਸੀ। ਮਹਾਰਾਜ ਕਹਿੰਦੇ ਭਾਈ ਅਸੀਂ ਰਾਤ ਕੱਟਣੀ ਹੈ, ਅਤੇ ਪਿੰਡ ਦੇ ਕੁਛ ਬੰਦੇ ਮਿਲੇ, ਇੱਕ ਤੇਲੀ ਸੀ ਗਰੀਬ ਗੁਰਮੁਖ, ਉਹ ਕੋਹਲੂ ਰਾਹੀਂ ਤੇਲ ਵਗੈਰਾ ਕੱਢਦਾ, ਤੇਲੀ ਅਤੇ ਆ ਰੂੰ ਦਾ ਵੀ ਕੰਮ ਕਰਦਾ, ਤਾੜਾ ਵਗੈਰਾ ਚਲਾਉਂਦਾ ਹੁੰਦਾ ਸੀ।
ਹੈ ਸੀ ਗਰੀਬ, ਕੱਚਾ ਜਿਹਾ ਘਰ, ਇੱਕੋ ਹੀ ਕਮਰਾ ਵਿਚਾਰੇ ਦਾ, ਅਤੇ ਪਿੰਡ ਵਾਲਿਆਂ ਨੇ ਉਹਦੇ ਘਰ ਵੱਲੀ ਇਸ਼ਾਰਾ ਕਰਤਾ ਵੀ ਜੇ ਰਾਤ ਕੱਟਣੀ ਆ ਉਹਦੇ ਵਗ ਜਾਓ। ਹੁਣ ਸਤਿਗੁਰ ਚਲੇ ਗਏ ਮਹਾਰਾਜ ਜਾਣੀ ਜਾਣ, ਹੈ ਸੀ ਗਰੀਬ ਭਾਵੇਂ, ਪਰ ਜਦੋਂ ਗੁਰੂ ਤੇਗ ਬਹਾਦਰ ਗਏ ਨਾ ਪਿਆਰਿਓ, ਉਹਨੇ ਸਤਿਗੁਰ ਮੂਹਰੇ ਹੱਥ ਬੰਨੇ, ਨਮਸਕਾਰ ਕੀਤੀ, ਜਲ ਪਾਣੀ ਛਕਾਇਆ, ਮੰਜਾ ਡਾਹਤਾ, ਚਾਦਰ ਵਿਛਾਤੀ, ਅਤੇ ਸਤਿਗੁਰ ਨੂੰ ਜੀ ਆਇਆਂ ਨੂੰ ਆਖਿਆ, ਨਾਲੇ ਤਾਂ ਨਮਸਕਾਰ ਕਰਦਾ ਨਾਲੇ ਰੋਈ ਜਾਂਦਾ। ਸਤਿਗੁਰ ਕਹਿੰਦੇ ਭਾਈ ਰੋਂਦਾ ਕਿਉਂ ਹੈ? ਕਹਿੰਦਾ ਮਹਾਰਾਜ ਰੋਂਦਾ ਤਾਂ ਵੀ ਗੁਰੂ ਸਾਹਿਬ ਆਉਣ ਮੇਰੇ ਘਰ, ਅਤੇ ਅੱਜ ਹਾਲਾਤ ਇਹੋ ਜਿਹੇ ਆ ਘਰ 'ਚ ਗਰੀਬੀ, ਇੱਕ ਡੰਗ ਦਾ ਪ੍ਰਸ਼ਾਦਾ ਵੀ ਨਹੀਂ ਬਣ ਸਕਦਾ। ਆਖੋ ਸਤਨਾਮ। ਤੁਹਾਡੇ ਨਾਲ ਇੰਨੇ ਸਿੱਖ ਸੇਵਕ ਸਤਿਗੁਰ ਜਿਨ੍ਹਾਂ ਨੇ ਤੁਹਾਨੂੰ ਮੇਰੇ ਕੋਲੇ ਭੇਜਿਆ ਨਾ, ਇਹਨਾਂ ਨੇ ਤਾਂ ਤੁਹਾਡੇ ਨਾਲ ਮਜ਼ਾਕ ਕੀਤਾ ਮਹਾਰਾਜ, ਤੁਹਾਡੇ ਨਾਲ ਮਜ਼ਾਕ ਕੀਤਾ ਇਹਨਾਂ ਨੇ ਤਾਂ, ਮੈਂ ਤਾਂ ਗਰੀਬ ਤੇਲੀ ਹਾਂ। ਸਤਿਗੁਰੂ ਕਹਿੰਦੇ ਫਿਕਰ ਨਾ ਕਰ, ਪਿੰਡ ਵਾਲਿਆਂ ਨੇ ਭਾਵੇਂ ਮਜ਼ਾਕ ਕੀਤਾ ਹੈ, ਪਰ ਤੂੰ ਯਾਦ ਰੱਖੀ ਜਿੰਨੀ ਸੇਵਾ ਕੀਤੀ ਤੇਰੀ ਪ੍ਰਵਾਨ ਹੈ, ਇਸ ਪਿੰਡ ਦਾ ਨਾਂ ਤੇਰੇ ਨਾਂ 'ਤੇ ਵੱਜਿਆ ਕਰੂਗਾ। ਤਾਂ ਹੀ ਹੁਣ ਇਹਨੂੰ ਤੇਲੀਆਂ ਵਾਲੀ ਫਰਵਾਹੀ ਕਹਿੰਦੇ ਆ ਗੁਰਮੁਖ। ਆ ਬਰਨਾਲੇ ਲਾਗੇ ਕੋਲ ਹੀ ਹੈ ਨਾ ਨੇੜੇ, ਇਹ ਗੁਰੂ ਤੇਗ ਬਹਾਦਰ ਜੀ ਦਾ ਬਚਨ। ਉਹਨੇ ਸੇਵਾ ਕੀਤੀ, ਚਲੋ ਕੁਛ ਸਮਾਂ ਮਹਾਰਾਜ ਉੱਥੇ ਰਹੇ, ਰਾਤ ਕੱਟੀ, ਅਤੇ ਉੱਥੋਂ ਚੱਲ ਕੇ ਆਏ ਹੰਡਿਆਇਆ ਨਗਰ ਆਪਣੇ ਬਿਲਕੁਲ ਨਾਲ। ਆ ਜੂ ਹੈ ਪਿੰਡ ਦੀ ਜਿੱਥੇ ਹੁਣ ਆਪਾਂ ਬੈਠੇ ਹਾਂ ਨਾ, ਅਤੇ ਗੁਰਮੁਖੋ ਹੰਡਿਆਏ ਆਏ, ਅਤੇ ਹੰਡਿਆਏ ਪਿੰਡ ਵਿੱਚ ਕਹਿੰਦੇ ਰੋਗ ਫੈਲਿਆ ਹੋਇਆ ਤਾਪ ਦਾ ਗੁਰਮੁਖੋ, ਤੇਈਆ ਤਾਪ, ਅਤੇ ਜਿਹਨੂੰ ਤਾਪ ਚੜ੍ਹ ਜਾਂਦਾ ਉਹਦਾ ਇਲਾਜ ਨਹੀਂ ਸੀ ਹੁੰਦਾ, ਕਹਿੰਦੇ ਮੌਤ ਹੋ ਕੇ ਖਹਿੜਾ ਛੁੱਟਦਾ ਸੀ। ਹੰਡਿਆਏ ਨਗਰ ਤਾਪ ਫੈਲਿਆ ਹੋਇਆ ਬੜਾ, ਅਤੇ ਮੌਤਾਂ ਇੰਨੀਆਂ ਹੋਣ, ਕਹਿੰਦੇ ਸੰਸਕਾਰ ਕਰਨ ਵਾਸਤੇ ਵੀ ਵਾਰੀ ਲੈਣੀ ਪੈਂਦੀ। ਜਿਹਨੂੰ ਤਾਪ ਚੜ੍ਹ ਜਾਂਦਾ ਮਰ ਕੇ ਹੀ ਖਹਿੜਾ ਛੁੱਟਦਾ। ਗੁਰੂ ਤੇਗ ਬਹਾਦਰ ਆਏ ਜਿੱਥੇ ਹੁਣ ਗੁਰਦੁਆਰਾ ਗੁਰੂ ਸਰ ਸਾਹਿਬ ਹੈ, ਇੱਕ ਪੱਕਾ ਇੱਕ ਕੱਚਾ ਗੁਰਮੁਖੋ, ਪੱਕਾ ਗੁਰੂ ਸਰ ਜਿੱਥੇ, ਉੱਥੇ ਮੇਰੇ ਸਤਿਗੁਰ ਆਏ, ਅਤੇ ਪਿੰਡੋਂ ਵਾਰ ਵਾਰ ਛੱਪੜ ਸੀ, ਛੱਪੜੀਆਂ ਅੱਗੇ ਹੁੰਦੀਆਂ ਪਾਣੀ ਵਾਸਤੇ, ਕਿਨਾਰੇ 'ਤੇ ਬਹਿ ਗਏ ਸਤਿਗੁਰ ਬੈਠੇ। ਸਿੱਖਾਂ ਨੇ ਲੰਗਰ ਪਾਣੀ ਤਿਆਰ ਕੀਤਾ, ਰੱਬ ਦਾ ਨਾਂ ਜਪਦੇ ਸੀ, ਅਤੇ ਇੱਕ ਮਾਤਾ ਨੂੰ ਪਤਾ ਲੱਗ ਗਿਆ ਵੀ ਗੁਰੂ ਤੇਗ ਬਹਾਦਰ ਆਏ ਨੇ। ਉਹਦੇ ਮੁੰਡੇ ਨੂੰ ਬਹੁਤ ਬੁਖਾਰ ਚੜ੍ਹਿਆ ਹੋਇਆ, ਉਹਦੇ ਮਨ ਵਿੱਚ ਆ ਗਿਆ ਵੀ ਜਿਹਨੂੰ ਬੁਖਾਰ ਚੜ੍ਹਦਾ ਮਰ ਤਾਂ ਜਾਂਦਾ ਹੀ ਹੈ, ਮੇਰੇ ਮੁੰਡੇ ਨੇ ਵੀ ਮਰ ਜਾਣਾ, ਹੱਲ ਤਾਂ ਕੋਈ ਨਹੀਂ। ਹੁਣ ਵਾਲਾ ਕੰਮ ਨਹੀਂ ਸੀ, ਹੁਣ ਤਾਂ ਇਲਾਜ ਵੀ ਬੜੇ ਹੋ ਗਏ, ਡਾਕਟਰ ਵਿਗਿਆਨੀ ਵੀਰ ਬੜੀਆਂ ਕੋਸ਼ਿਸ਼ਾਂ ਕਰਦੇ ਆ ਮਨੁੱਖ ਨੂੰ ਬਚਾਇਆ ਜਾਵੇ, ਪਰ ਉਦੋਂ ਤਾਂ ਵੈਦ ਵੀ ਕਿਤੇ ਕਿਤੇ ਲੱਭਦਾ ਸੀ। ਉਹ ਮਾਈ ਨੇ ਸੋਚਿਆ ਵੀ ਮੁੰਡੇ ਨੇ ਮਰ ਤਾਂ ਜਾਣਾ ਹੀ ਹੈ, ਕਿਉਂ ਨਾ ਮਰਨ ਤੋਂ ਪਹਿਲਾਂ ਪਹਿਲਾਂ ਮੈਂ ਇਹਨੂੰ ਗੁਰੂ ਦੇ ਦਰਸ਼ਨ ਕਰਵਾ ਦਿਆਂ। ਉਹ ਮਾਈ ਆਪਣੇ ਬੱਚੇ ਨੂੰ ਚੁੱਕ ਕੇ ਲੈ ਆਈ ਸਤਿਗੁਰੂ ਤੇਗ ਬਹਾਦਰ ਦੇ ਚਰਨਾਂ 'ਚ, ਮੱਥਾ ਟਿਕਾਇਆ, ਲੰਬਾ ਪਾਤਾ। ਸਤਿਗੁਰ ਕਹਿੰਦੇ ਮਾਤਾ ਕੀ ਗੱਲ, ਬੱਚਾ ਲੰਬਾ ਪਿਆ ਹੈ? ਕਹਿੰਦੀ ਮਹਾਰਾਜ ਇਹਨੂੰ ਤਾਪ ਚੜ੍ਹਿਆ ਹੋਇਆ।
ਸਾਡੇ ਪਿੰਡ ਵਿੱਚ ਤਾਪ ਦੀ ਫੈਲੀ ਹੈ ਬਿਮਾਰੀ, ਜਿਹਨੂੰ ਤਾਪ ਚੜ੍ਹਦੇ ਉਹਦੀ ਮੌਤ ਹੀ ਹੁੰਦੀ ਹੈ, ਇਲਾਜ ਨਹੀਂ ਹੁੰਦਾ। ਸਤਿਗੁਰੂ ਤੇਗ ਬਹਾਦਰ ਮਹਾਰਾਜ ਦਇਆ ਦੇ ਘਰ ਵਿੱਚ ਆਏ, ਸਿੱਖਾਂ ਨੂੰ ਕਹਿੰਦੇ ਐਂ ਕਰੋ, ਬੱਚੇ ਨੂੰ ਚੁੱਕੋ, ਆ ਪਾਣੀ ਦਾ ਛੱਪੜ ਭਰਿਆ ਪਿਆ, ਇਹ 'ਚ ਇਸ਼ਨਾਨ ਕਰਾਓ। ਹੁਣ ਤਾਪ ਵਾਲੇ ਨੂੰ ਤਾਂ ਆਪਾਂ ਵੈਸੇ ਹੀ ਨਹੀਂ ਨਿਭਾਉਂਦੇ, ਪਰ ਇਹ ਤਾਂ ਮਹਾਰਾਜ ਦੀਆਂ ਮਹਾਰਾਜ ਹੀ ਜਾਣੇ ਗੁਰਮੁਖੋ। ਹੁਣ ਉਹ ਬੱਚੇ ਨੂੰ ਚੁੱਕਿਆ, ਛੱਪੜ ਵਿੱਚ ਇਸ਼ਨਾਨ ਕਰਾ ਕੇ ਜਦੋਂ ਕੱਢਿਆ, ਕਹਿੰਦੇ ਨਾਲ ਦੀ ਨਾਲ ਹੀ ਤਾਪ ਲੈ ਗਿਆ। ਆਖੋ ਸਤਨਾਮ, ਕਰਤੀ ਕਿਰਪਾ ਗੁਰਮੁਖੋ, ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ, ਤਾਂ ਕੇ ਤਾਪ ਤਨਕ ਮੋਹਰ। ਮਿਹਰ ਹੋ ਗਈ ਸੱਚੇ ਪਾਤਸ਼ਾਹ ਦੀ, ਬੱਚਾ ਹੋ ਗਿਆ ਠੀਕ। ਐਂ ਦੇਖਦਿਆਂ ਦੇਖਦਿਆਂ ਮਿੰਟਾਂ ਸਕਿੰਟਾਂ 'ਚ ਤੰਦਰੁਸਤ, ਭੱਜ ਕੇ ਸਤਿਗੁਰ ਦੇ ਚਰਨਾਂ 'ਚ ਮੱਥਾ ਟੇਕਿਆ, ਆ ਕੇ ਆਪਣੀ ਮਾਂ ਨੂੰ ਚਿੰਬੜ ਗਿਆ ਗੁਰਮੁਖ। ਸਤਿਗੁਰ ਕਹਿੰਦੇ ਲੈ ਮਾਤਾ, ਤੇਰਾ ਬੱਚਾ ਠੀਕ, ਇਹਦਾ ਨਹੀਂ ਵਾਲ ਵਿੰਗਾ ਹੋਏਗਾ। ਫਿਰ ਬਹੁਤ ਲੰਬੀ ਉਮਰ ਭੋਗੀ ਉਸ ਬੱਚੇ ਨੇ। ਇਹ ਮਾਤਾ ਗੁਰਮੁਖੋ ਬੱਚੇ ਨੂੰ ਚੁੱਕਿਆ, ਸਤਿਗੁਰ ਦਾ ਸ਼ੁਕਰਾਨਾ ਕੀਤਾ, ਨਾਲੇ ਕਹਿੰਦੀ ਮਹਾਰਾਜ ਤੁਸੀਂ ਇੱਥੇ ਹੀ ਬੈਠੋ, ਮੈਂ ਤੁਹਾਡੇ ਵਾਸਤੇ ਕੁਛ ਪਦਾਰਥ ਲੈ ਕੇ ਆਵਾਂ। ਘਰੇ ਗਈ, ਜਿਹੋ ਜਿਹਾ ਸਰਦਾ ਸੀ, ਦੁੱਧ ਪ੍ਰਸ਼ਾਦਾ ਹੋਰ ਪਦਾਰਥ ਨਾਲੇ ਵਸਤਰ ਗੁਰੂ ਮਹਾਰਾਜ ਦੀ ਭੇਟਾ ਦੇਣ ਵਾਸਤੇ ਲਿਆਉਂਦੀ ਹੈ, ਨਾਲੇ ਉੱਚੀ ਉੱਚੀ ਰੌਲਾ ਪਾਉਂਦੀ ਜਾਂਦੀ ਹੈ। ਕਹਿੰਦੀ ਪਿੰਡ ਵਾਲਿਓ, ਐਵੇਂ ਨਾ ਔਖੇ ਹੋਈ ਜਾਓ, ਆ ਜਾਓ, ਗੁਰੂ ਤੇਗ ਬਹਾਦਰ ਮਹਾਰਾਜ ਆਏ ਨੇ, ਉਹਨਾਂ ਦੇ ਚਰਨੀ ਲੱਗੋ। ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਤੋੜਦਾ, ਮੇਰਾ ਵੈਦ ਗੁਰੂ ਗੋਬਿੰਦਾ, ਰੋਗੀਆਂ ਦੇ ਰੋਗ ਤੋੜਦਾ, ਰੋਗੀਆਂ ਦੇ ਮਾਤਾ ਨੇ ਗੁਰਮੁਖ ਪਿਆਰਿਓ ਆ ਕੇ ਰੌਲਾ ਪਾਇਆ ਪਿੰਡ ਵਿੱਚ।
ਫਿਰ ਸਾਰੇ ਪਿੰਡ ਵਾਲੇ ਜਿਹਨੂੰ ਜਿਹਨੂੰ ਵੀ ਤਾਪ ਦਾ ਰੋਗ ਸੀ ਗਏ। ਮਹਾਰਾਜ ਕਹਿੰਦੇ ਇੱਥੇ ਇਸ਼ਨਾਨ ਕਰਾਈ ਚੱਲੋ, ਬਾਣੀ ਪੜ੍ਹੀ ਚੱਲੋ, ਸਤਨਾਮ ਵਾਹਿਗੁਰੂ ਦਾ ਕਰੋ ਜਾਪ, ਸਾਰੇ ਠੀਕ ਹੋ ਜਾਓਗੇ। ਆਖੋ ਸਤਨਾਮ। ਇਸ ਤਰ੍ਹਾਂ ਗੁਰਮੁਖ ਪਿਆਰਿਓ ਫਿਰ ਹੰਡਿਆਏ ਨਗਰ ਤੋਂ ਤਾਪ ਦਾ ਰੋਗ ਦੂਰ ਕੀਤਾ। ਇੱਥੇ ਸੰਗਤਾਂ ਨੂੰ ਤਾਰਦੇ ਰਹੇ, ਫਿਰ ਉੱਥੋਂ ਚੱਲ ਕੇ ਇਸ ਜਗ੍ਹਾ ਆਏ। ਅੱਗੇ ਜਾਣਾ ਸੀ ਧੌਲੇ ਵੱਲ ਨੂੰ, ਪਰ ਆਹ ਜਿਸ ਜਗ੍ਹਾ ਹੁਣ ਗੁਰਦੁਆਰਾ ਸਾਹਿਬ ਬਣਿਆ, ਹੱਦ ਹੈ ਪਿੰਡ ਦੀ। ਆਹ ਹੁਣ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਜਦੋਂ ਗੇਟੋਂ ਆਉਂਦੇ ਹਾਂ ਨਾ, ਸਮਾਧ ਬਣੀ ਹੈ ਬਾਬਾ ਜੀ ਦੀ, ਉਹਦੇ ਨਾਲ ਇੱਕ ਗੋਲ ਛੋਟੀਆਂ ਇੱਟਾਂ ਦਾ ਨਿਸ਼ਾਨ ਹੈ ਥੰਮਲੇ ਵਰਗਾ। ਇਹ ਸਰਕਾਰੀ ਹੱਦ ਬੰਨਾ ਲਾਇਆ ਹੋਇਆ ਗੁਰਮੁਖ ਸਮਾਧ ਦੇ ਪਿੱਛੇ, ਹੁਣ ਵੀ ਤੁਸੀਂ ਦੇਖ ਲਿਓ ਇਹ ਹੱਦ ਪਿੰਡ ਦੀ। ਅਤੇ ਜਦੋਂ ਮੇਰੇ ਮਹਾਰਾਜ ਗੁਰੂ ਤੇਗ ਬਹਾਦਰ ਘੋੜੇ 'ਤੇ ਚੜ੍ਹੇ ਹੋਏ ਨਾਲ ਸਿੱਖ ਸੰਗਤਾਂ ਚੱਲਦੇ ਚੱਲਦੇ ਇੱਥੇ ਆਏ, ਜਾਣਾ ਸੀਗਾ ਸਿੱਧੇ ਧੌਲੇ ਵੱਲ ਨੂੰ, ਪਰ ਘੋੜਾ ਅੜੀ ਕਰਕੇ ਖੜ ਗਿਆ, ਤਾਂ ਹੀ ਇਹਦਾ ਨਾਮ ਅੜੀ ਸਰ ਸਾਹਿਬ ਪਿਆ। ਉਹ ਅੜੀ ਘੋੜੇ ਨੇ ਕੀਤੀ ਸੀ, ਪਿਆਰ ਨਾਲ ਤੋਰਿਆ, ਘੋੜਾ ਅੱਗੇ ਨਾ ਤੁਰੇ ਗੁਰਮੁਖੋਂ, ਝਿੜਕਿਆ ਵੀ ਪਰ ਘੋੜਾ ਅੱਗੇ ਨਾ ਤੁਰਿਆ। ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਸਿੱਖ ਨਾਲ ਸੀ, ਸਤਿਗੁਰ ਕਹਿੰਦੇ ਨੇ ਵੇਖੋ ਸਿੱਖੋ, ਘੋੜਾ ਅੜੀ ਕਰ ਗਿਆ, ਅੱਗੇ ਤਾਂ ਅਜੇ ਤੱਕ ਕਿਤੇ ਅੜਿਆ ਹੀ ਨਹੀਂ ਸੀ, ਜਿੱਧਰ ਨੂੰ ਇਸ਼ਾਰਾ ਕਰੀਦਾ ਜਾਂਦਾ ਹੈ, ਪਰ ਇੱਥੇ ਕੋਈ ਭੇਦ ਹੈ। ਆਖੋ ਸਤਨਾਮ। ਵੇਖੋ ਸਿੱਖੋ ਅੜੀਆਂ ਜੋ ਕਰੇ ਘੋੜਾ, ਮੈਨੂੰ ਤਾਂ ਕੋਈ ਭੇਦ ਜਾਪਦਾ। ਵੇਖੋ ਸਿੱਖੋ ਅੜੀਆਂ ਕਿਉਂ ਕਰੇ ਘੋੜਾ, ਮੈਨੂੰ ਤਾਂ ਕੋਈ ਭੇਦ ਜਾਪਦਾ। ਕਰੇ ਘੋੜਾ ਮੈਨੂੰ ਤਾਂ ਕੋਈ, ਵੇਖੋ ਸਿੱਖੋ ਅੜੀਆਂ ਕਿਉਂ ਕਰੇ ਘੋੜਾ, ਮੈਨੂੰ ਤਾਂ ਕੋਈ ਭੇਦ ਜਾਪਦਾ। ਪਿਆਰਿਓ ਮੈਨੂੰ ਤਾਂ ਕੋਈ ਭੇਦ ਜਾਪਦਾ। ਸਿੱਖੋ ਅੜੀਆਂ ਕਿਉਂ ਕਰੇ ਘੋੜਾ, ਵੇਖੋ ਸਿੱਖੋ ਅੜੀਆਂ ਕਿਉਂ ਕਰੇ ਘੋੜਾ, ਵੇਖੋ ਸਿੱਖੋ ਅੜੀਆਂ ਕਿਉਂ ਕਰੇ ਘੋੜਾ, ਕਰੇ ਘੋੜਾ।
ਕਹਿੰਦੇ ਕੋਈ ਭੇਦ ਲੱਗਦਾ ਹੈ। ਹੁਣ ਜਿਹੜੇ ਨਾਲ ਦੇ ਸਿੱਖ ਸੀ ਉਹ ਤਾਂ ਕੋਈ ਕਿਤੋਂ ਦਾ ਕੋਈ ਕਿਤੋਂ ਦਾ, ਇਸ ਇਲਾਕੇ ਦੇ ਤਾਂ ਹੈ ਨਹੀਂ ਸੀ ਗੁਰਮੁਖ। ਉਹ ਕਹਿੰਦੇ ਮਹਾਰਾਜ ਇਹ ਹੁਣ ਸਾਨੂੰ ਤਾਂ ਨਹੀਂ ਪਤਾ, ਤੁਸੀਂ ਉਹ ਹੀ ਜਾਣੋ। ਫਿਰ ਸਤਿਗੁਰ ਮਹਾਰਾਜ ਕਹਿ, ਫਿਰ ਪਤਾ ਲੱਗਿਆ ਵੀ ਇਦੋਂ ਅੱਗੇ ਨਾ ਕਿਸੇ ਮੁਸਲਮਾਨ ਨੇ ਆਪਣੇ ਖੇਤ ਵਿੱਚ ਤੰਬਾਕੂ ਬੀਜਿਆ ਹੋਇਆ ਸੀ। ਹੁੰਦੇ ਸੀ ਲੋਕ ਗੁਰਮੁਖੋ, ਆ ਤਾਂ ਸੰਨ 47 ਵੇਲੇ ਦੇਖੋ, ਕਈ ਬਜ਼ੁਰਗਾਂ ਨੇ ਤਾਂ ਅੱਖੀ ਦੇਖਿਆ ਹੋਣਾ ਜਦੋਂ ਭੰਡਾਰਾ ਹੋਇਆ, ਕਟਾ ਵੱਢੀ ਹੋਈ, ਕੀ ਕੁਛ ਹੋਇਆ ਉਦੋਂ ਥੋੜ੍ਹੇ ਜੇ ਆਪਾਂ ਅੱਡੋ ਅੱਡੀ ਹੋਏ ਹਾਂ। ਨਹੀਂ ਤਾਂ ਆਮ ਹੀ ਹੁੰਦੇ ਸੀ, ਮੁਸਲਮਾਨ ਵੀ ਹੁੰਦੇ ਸੀ, ਹਿੰਦੂ ਵੀ ਅਤੇ ਸਿੱਖ ਕੋਈ ਕੋਈ ਸੀਗਾ ਕਿਤੇ ਕਿਤੇ। ਮਹਾਰਾਜ ਜੀ ਨੇ ਫਿਰ ਜਦੋਂ ਇੱਥੇ ਦੇਖਿਆ ਨਾ ਭੇਦ, ਕਿ ਮੁਸਲਮਾਨ ਨੇ ਆਪਣੇ ਖੇਤ ਵਿੱਚ ਤੰਬਾਕੂ ਬੀਜਿਆ ਹੋਇਆ ਹੈ, ਸਤਿਗੁਰ ਕਹਿੰਦੇ ਤਾਂ ਹੀ ਘੋੜੇ ਨੇ ਅੜੀ ਕੀਤੀ ਹੈ। ਇਹਨੂੰ ਪਤਾ ਹੈ ਕਿ ਜਿਹੜਾ ਤੰਬਾਕੂ ਹੈ ਤਾਂ ਬਹੁਤ ਨਖਿੱਧ ਅਤੇ ਮਾੜੀ ਚੀਜ਼ ਹੈ, ਇਹ ਤਾਂ ਜਿਹੜਾ ਵੀ ਖਾਂਦਾ ਹੈ ਉਹਦੀਆਂ ਤਾਂ ਕੁਲਾਂ ਹੀ ਨਰਕਾਂ ਨੂੰ ਜਾਂਦੀਆਂ। ਗੁਰਮੁਖੋ ਇਹ ਤਾਂ ਬਹੁਤ ਮਾੜੀ ਚੀਜ਼ ਹੈ, ਜੇ ਕੋਈ ਵਰਤਦਾ ਵੀ ਹੈ ਨਾ ਤਾਂ ਹਟ ਜਾਓ ਗੁਰਮੁਖ। ਸਤਿਗੁਰੂ ਕਹਿੰਦੇ ਘੋੜੇ ਨੂੰ ਵੀ ਪਤਾ ਹੈ ਜੇ ਮੈਂ ਗੁਰੂ ਸਾਹਿਬ ਨੂੰ ਲੈ ਕੇ ਤੰਬਾਕੂ ਵਾਲੇ ਖੇਤ ਵਿੱਚੋਂ ਦੀ ਲੰਘ ਗਿਆ, ਮੇਰੀ ਤਾਂ ਸਾਰੀ ਹੀ ਸੇਵਾ ਬੇਅਰਥ ਜਾਣੀ ਹੈ। ਪਸ਼ੂ ਹੁੰਦਿਆਂ ਹੋਇਆਂ ਵੀ ਗਿਆਨ ਹੈ, ਆਪਣੇ ਨਾਲੋਂ ਚੰਗਾ ਹੀ ਮੰਨੋ ਗੁਰਮੁਖੋ। ਇਹਨੂੰ ਕਹਿੰਦੇ ਗਿਆਨ ਹੈ, ਚਲੋ ਜੇ ਅੜੀ ਕਰਦਾ ਹੈ ਆਪਾਂ ਫਿਰ ਅੱਗੇ ਚੱਲੀਏ, ਇੱਥੋਂ ਫਿਰ ਜੂਹ 'ਚ ਨਹੀਂ ਵੜੇ। ਅਤੇ ਇੱਧਰ ਪਿੰਡ ਦੀ ਜੂਹ ਉੱਪਰ ਦੀ ਹੁੰਦੇ ਹੁੰਦੇ ਸੋਹੀਆਣਾ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਹੈ, ਰੋਡ ਟੱਪ ਕੇ ਇੱਥੇ ਪਿੰਡ ਵੱਸਦਾ ਹੁੰਦਾ ਸੀ ਸੋਹੀਆਣਾ ਪਿੰਡ। ਅਤੇ ਇੱਥੋਂ ਮਹਾਰਾਜ ਤੁਰਨ ਲੱਗੇ ਉੱਧਰ ਨੂੰ ਜਾਂਦੇ ਨੇ, ਅਤੇ ਜਿਹੜੇ ਸਿੱਖ ਸੇਵਕ ਸੀ ਕੁਛ ਉਦੋਂ ਨੂੰ ਜ਼ਿਮੀਂਦਾਰ ਆ ਗਏ ਇਲਾਕੇ ਦੇ ਇਕੱਠੇ ਹੋ ਕੇ, ਮਹਾਰਾਜ ਕੀ ਗੱਲ ਜਾਂਦੇ ਜਾਂਦੇ ਐਨੂੰ ਕਾਹਤੋਂ ਮੁੜ ਕੇ, ਸਤਿਗੁਰ ਕਹਿੰਦੇ ਮੂਹਰੇ ਤੰਬਾਕੂ ਬੀਜਿਆ ਹੋਇਆ ਹੈ, ਕੋਈ ਨਹੀਂ ਸਮਾਂ ਆਏਗਾ ਇਹ ਸਭ ਤੰਬਾਕੂ ਵਗੈਰਾ ਖਤਮ ਹੋ ਜਾਣੇ ਆ ਇਲਾਕੇ 'ਚੋਂ, ਕਹਿੰਦੇ ਮਹਾਰਾਜ ਦਾ ਵਚਨ ਸੀ। ਅਤੇ ਰਹੀ ਗੱਲ ਮੂਹਰੇ ਨਗਰ ਵਾਲਿਆਂ ਦੀ, ਟਾਈਮ ਬਣੂੰਗਾ ਇੱਥੇ ਗੁਰਦੁਆਰੇ ਬਣਨਗੇ, ਸਥਾਨ ਬਣਨਗੇ, ਜਿਹੜਾ ਵੀ ਇਸ ਸਥਾਨ 'ਤੇ ਸ਼ਰਧਾ ਭਾਵਨਾ ਨਾਲ ਆਏਗਾ ਉਹਦਾ ਕਿੰਨਾ ਹੀ ਕੰਮ ਅੜਿਆ ਹੋਵੇ, ਮਹਾਰਾਜ ਕਹਿੰਦੇ ਸ਼ੁੱਧ ਹੋ ਜਾਊਗਾ। ਅੜੀਸਰ ਸਾਹਿਬ ਤਾਂ ਇਹਨੂੰ ਕਿਹਾ ਜਾਂਦਾ, ਘੋੜੇ ਨੇ ਅੜੀ ਕੀਤੀ। ਅਤੇ ਗੁਰਮੁਖ ਪਿਆਰਿਓ ਸਤਿਗੁਰ ਅੱਗੇ ਚਲੇ ਗਏ, ਫਿਰ ਇੱਥੇ ਇਹ ਸਥਾਨ ਸੀ ਜਿਹੜਾ ਬਾਅਦ 'ਚ ਪ੍ਰਗਟ ਹੋਇਆ ਹੈ। ਆ ਪਿੰਡ ਵਾਲੇ ਬੈਠੇ ਆ, ਇਹਨਾਂ ਨੂੰ ਤਾਂ ਪਤਾ ਹੀ ਹੋਣਾ ਬਾਅਦ 'ਚ ਆ ਮਹੰਤ ਭਗਤ ਸਿੰਘ ਹੋਰਾਂ ਦੀ ਜਿਹੜੀਆਂ ਯਾਦਾਂ ਬਣੀਆਂ ਨਾ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦਰਬਾਰ ਸਾਹਿਬ ਦੇ, ਇਹਨਾਂ ਮਹਾਤਮਾਵਾਂ ਨੇ ਇੱਥੇ ਸੇਵਾ ਕਰਨੀ ਗੁਰਮੁਖ। ਫਿਰ ਸਤਿਗੁਰ ਦੇ ਦਰਸ਼ਨ ਹੋਏ, ਆਕਾਸ਼ਬਾਣੀਆਂ ਹੋਈਆਂ, ਤਾਂ ਬਾਅਦ 'ਚ ਸੰਗਤ ਨੂੰ ਹੌਲੀ ਹੌਲੀ ਪਤਾ ਲੱਗਿਆ, ਫਿਰ ਆ ਜਿਹੜਾ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਤਾਂ ਬਾਅਦ ਵਿੱਚ ਗੁਰਮੁਖ ਪਿਆਰਿਓ 1997 ਦੇ ਵਿੱਚ 24 ਦਸੰਬਰ ਦਿਨ ਬੁੱਧਵਾਰ ਨੂੰ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਸੇਵਾ ਸ਼ੁਰੂ ਕੀਤੀ ਸੀ। ਅਤੇ ਜਦੋਂ ਗੁਰੂ ਤੇਗ ਬਹਾਦਰ ਇੱਥੇ ਆਏ 1722 ਬਿਕਰਮੀ ਪੋਹ ਦਾ ਮਹੀਨਾ ਸੀ ਉਦੋਂ ਗੁਰਮੁਖ, ਕਿੰਨਾ ਸਮਾਂ ਐਂ ਪਈ ਰਹੀ ਜਗ੍ਹਾ ਗੁਰਮੁਖ ਪਿਆਰਿਓ। ਫਿਰ ਬਾਅਦ ਵਿੱਚ ਇੱਥੇ ਇਹ ਸਥਾਨ ਪ੍ਰਗਟ ਹੋਇਆ, ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਸੰਗਤ ਦੇ ਸਹਿਯੋਗ ਨਾਲ ਆ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦਾ ਕੁੰਭ ਆਰੰਭਿਆ।
24 ਦਸੰਬਰ 1997 ਦਿਨ ਬੁੱਧਵਾਰ ਨੂੰ ਆ ਸੇਵਾ ਫਿਰ ਸ਼ੁਰੂ ਹੋਈ ਸੀ। ਅੱਜ ਦੇਖ ਲਓ ਕਿੰਨੇ ਰੰਗ ਲੱਗੇ ਹੋਏ ਨੇ। ਇੱਥੋਂ ਚੱਲ ਕੇ ਸਤਿਗੁਰ ਸੋਹੀਆਣਾ ਸਾਹਿਬ ਗਏ ਗੁਰਮੁਖੋਂ, ਇੱਥੇ ਦੁਪਹਿਰਾ ਕੱਟਿਆ, ਢਾਬ ਸੀ ਪਾਣੀ ਦੀ, ਉਸ ਵੇਲੇ ਦੀ ਨਿਸ਼ਾਨੀ ਕਰੀਰ ਹੁਣ ਵੀ ਖੜ੍ਹੇ ਨੇ, ਘੋੜਾ ਬੰਨਿਆ ਮਹਾਰਾਜ ਨੇ, ਅਗਾੜੀ ਅਤੇ ਪਛਾੜੀ ਰੱਸੇ ਪਾਤੇ, ਉਵੇਂ ਹੀ ਨੇ ਹੁਣ ਵੀ ਕਰੀਰ। ਸਤਿਗੁਰੂ ਬੈਠੇ ਰਹੇ ਕਾਫੀ ਸਮਾਂ ਅਤੇ ਪਿੰਡ ਵਾਲਾ ਕੋਈ ਵੀ ਨਾ ਆਇਆ ਗੁਰਮੁਖ। ਹਾਲਾਂਕਿ ਆਪਣਾ ਫਰਜ਼ ਬਣਦਾ ਹੁੰਦਾ ਹੈ, ਜਦੋਂ ਵੀ ਕੋਈ ਬਾਹਰੋਂ ਆਉਂਦਾ ਹੈ, ਜਾਣਦੇ ਹਾਂ ਚਾਹੇ ਅਣਜਾਣ ਹੈ, ਆਪਣਾ ਫਰਜ਼ ਬਣਦਾ ਜਿਹੜੇ ਮੂਹਰੇ ਆ ਆਉਣ ਵਾਲੇ ਨੂੰ ਜੀ ਆਇਆ ਕਹੀਏ, ਸਤਿਕਾਰ ਕਰੀਏ। ਇਹ ਗੁਣ ਨੇ ਚੰਗੇ, ਹਰ ਬੰਦੇ ਨੂੰ ਆਪਣੇ ਵਿੱਚ ਰੱਖਣੇ ਚਾਹੀਦੇ ਹੈ। ਪਰ ਇਹ ਪਿੰਡ ਵਾਲੇ ਆਏ ਹੀ ਨਾ। ਸਤਿਗੁਰੂ ਕਹਿੰਦੇ ਭਾਈ ਇਹ ਕਿਹੜਾ ਪਿੰਡ ਹੈ, ਕਿੰਨਾ ਟਾਈਮ ਹੋ ਗਿਆ ਆਇਆਂ ਨੂੰ, ਇੱਥੇ ਕੋਈ ਵੀ ਨਹੀਂ ਆਇਆ ਮਿਲਣ, ਨਾ ਕੋਈ ਪੰਚ, ਨਾ ਸਰਪੰਚ, ਨਾ ਨੰਬਰਦਾਰ। ਅਤੇ ਇੱਥੇ ਫਿਰ ਸੰਗਤ ਨੇ ਦੱਸਿਆ, ਮਹਾਰਾਜ ਇਹ ਜਿਹੜਾ ਪਿੰਡ ਹੈ ਨਾ, ਇਹ ਸੋਹੀ ਗੋਤ ਦੇ ਲੋਕਾਂ ਨੇ ਵਸਾਇਆ। ਸੋਹੀ ਆਣਾ ਜਿਹੜਾ ਵੱਜਦਾ ਨਾ, ਸੋਹੀ ਗੋਤ ਸੀ ਇੱਥੋਂ ਦੇ ਲੋਕਾਂ ਦਾ। ਕਹਿੰਦੇ ਚੌਧਰੀ ਜਿਹੜੇ ਨੇ ਉਹ ਮਹਾਰਾਜ ਕਿਸੇ ਦਾ ਸਤਿਕਾਰ ਨਹੀਂ ਕਰਦੇ। ਅਤੇ ਸਤਿਗੁਰੂ ਕਹਿੰਦੇ ਕਿਹੜੀ ਸੋਹੀ ਮੋਹੀ, ਜਿਹੜਾ ਇਹਦਾ ਸਤਿਕਾਰ ਨਹੀਂ ਕਰਦਾ, ਸਾਧੂ ਸੰਤ ਦੀ ਸੇਵਾ ਹੈ ਨਹੀਂ ਜਿੱਥੇ, ਇੱਥੇ ਤਾਂ ਉਜਾੜੇ ਹੀ ਹੋਣਗੇ। ਆਖੋ ਸਤਨਾਮ। ਲਓ ਪੜ੍ਹਿਓ, ਨਾ ਸੋਹੀ ਨਾ ਮੋਹੀ ਬਣ ਜੂ ਮਿਰਗਾਂ ਦੀ ਠੋਹੀ, ਨਾ ਸੋਹੀ ਨਾ ਮੋਹੀ ਜੀ ਬਣ ਜੂ ਮਿਰਗਾਂ ਦੀ ਠੋਹੀ, ਬਣ ਜੂ ਮਿਰਗਾਂ ਦੀ ਠੋਹੀ, ਨਾ ਸੋਹੀ ਨਾ ਮੋਹੀ ਬਣ ਜੂ ਮਿਰਗਾਂ ਦੀ ਠੋਹੀ, ਨਾ ਸੋਹੀ ਨਾ ਮਿਰਗਾਂ ਦੀ ਠੋਹੀ, ਨਾ ਸੋਹੀ ਨਾ ਮੋਹੀ। ਮਹਾਰਾਜ ਕਹਿੰਦੇ ਨਾ ਸੋਹੀ ਮੋਹੀ ਰਹਿਣਗੇ ਤਾਂ ਮਿਰਗਾਂ ਦੀ ਠੇਹੀ ਬਣ ਜੂ। ਉਹ ਬਚਨ ਸੱਚ ਹੋਏ। ਗੁਰੂ ਤੇਗ ਬਹਾਦਰ ਮਹਾਰਾਜ ਤਾਂ ਅੱਗੇ ਇੱਧਰ ਢਿੱਲਵਾਂ ਤਪੇ ਵੱਲ ਚਲੇ ਗਏ। ਅਤੇ ਬਾਅਦ ਵਿੱਚ ਗੁਰਮੁਖ ਪਿਆਰਿਓ, ਇਹ ਜਿਹੜਾ ਨਗਰ ਸੀ ਨਾ, ਇਹ ਆ ਕੇ ਗੁਰਮੁਖੋਂ ਮੁਗਲਾਂ ਨੇ ਉਜਾੜ ਦਿੱਤਾ। ਕੋਈ ਘਰ ਨਹੀਂ ਉੱਥੇ, ਜੂ ਹੈਗੀ ਆ ਹੱਦ। ਅਤੇ ਹੁਣ ਤੱਕ ਇੱਕ ਦਿਨ ਅਸੀਂ ਦਰਸ਼ਨ ਕਰਨ ਗਏ ਉਸ ਅਸਥਾਨ 'ਤੇ, ਉੱਥੇ ਸੇਵਾਦਾਰ ਬਾਬਾ ਜੀ ਨੇ ਦੱਸਿਆ, ਕਹਿੰਦੇ ਪਿੰਡ ਤਾਂ ਜਿਹੜਾ ਉੱਜੜਨਾ ਸੀ ਉੱਜੜ ਗਿਆ, ਹੋਰ ਥਾਂ ਜਾ ਕੇ ਵੱਸ ਗਏ। ਉਹ ਸੋਹੀ ਗੋਤ ਵਾਲੇ ਜੇ ਇੱਥੇ ਸੇਵਾ ਕਰਨ ਵੀ ਆ ਜਾਣ ਨਾ, ਜਾਂ ਤਾਂ ਬਿਮਾਰ ਹੋ ਜਾਣਗੇ ਜਾਂ ਦਰਦ ਉੱਠ ਕਰੂ, ਉਹਨਾਂ ਨੂੰ ਸੇਵਾ ਵੀ ਨਹੀਂ ਕਰਨੀ ਮਿਲਦੀ। ਆਪਣੇ ਇਲਾਕੇ ਦੀਆਂ ਸੰਗਤਾਂ ਹੋਰ ਜਾ ਕੇ ਸੇਵਾ ਕਮਾਉਂਦੀਆਂ। ਦੇਖੋ ਪਿਆਰਿਓ, ਹੁਣ ਸਮਾਂ ਕਾਫੀ ਹੋ ਚੱਲਿਆ, ਸਮਾਂ ਇਜਾਜ਼ਤ ਨਹੀਂ ਦਿੰਦਾ। ਬੇਨਤੀ ਹੈ, ਗੁਰ ਇਤਿਹਾਸ ਤੁਸੀਂ ਸੁਣਿਆ, ਇੱਕੋ ਹੀ ਗੱਲ ਹੈ ਕਿ ਜਿਹਨੇ ਸੇਵਾ ਕੀਤੀ ਉਹਨਾਂ ਨੂੰ ਤਾਂ ਮਿਲ ਗਿਆ ਮਾਣ। ਜਿੱਥੇ ਮੇਰੇ ਸਤਿਗੁਰ ਚਰਨ ਪਾ ਗਏ, ਸ਼ੁਰੂ 'ਚ ਆਪਾਂ ਧਾਰਨਾ ਪੜ੍ਹੀ, ਉਹ ਧਰਤੀ ਧੰਨ ਧੰਨ ਕਰਦੀ ਹੈ ਜਿੱਥੇ ਚਰਨ ਗੁਰਾਂ ਨੇ ਪਾਏ। ਉਦੋਂ ਜਿਹੜਾ ਮਰਜ਼ੀ ਹਾਲਾਤ ਸੀ, ਹੁਣ ਦੇਖੋ ਜੇ ਸਮਾਂ ਸੰਭਾਲੀਏ, ਸਤਿਗੁਰੂ ਦੇ ਲੜ ਲੱਗੋ ਭਾਈ, ਇਸੇ ਘਰ ਤੋਂ ਸਭ ਕੁਛ ਮਿਲਣਾ। ਗੁਰੂ ਮਹਾਰਾਜ, ਗੁਰੂ ਤੇਗ ਬਹਾਦਰ 9ਵੇਂ ਮਹੱਲੇ ਦੇ ਸਲੋਕ ਜਦੋਂ ਉਚਾਰੇ, ਉਹਦੇ ਵਿੱਚ ਲਿਖਤਾ, ਕਹਿੰਦੇ ਜੋ ਸੁੱਖ ਕਉ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਜਾ ਪਿਆਰਿਆ,
ਜੇ ਸੁੱਖ ਲੈਣੇ ਨੇ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਿੰਨਾ ਕੁਛ ਲਿਖਿਆ। ਅਤੇ ਜੇ ਅਜੇ ਵੀ ਆਪਾਂ ਗੁਰੂ ਵਾਲੇ ਨਹੀਂ ਬਣਦੇ ਭਾਈ, ਫਿਰ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਭਾਵੇਂ ਕਲਯੁੱਗ ਦਾ ਸਮਾਂ, ਮੈਂ ਤਾਂ ਹਰ ਥਾਂ ਬੇਨਤੀ ਕੀਤੀ ਆ ਵੀ ਆਪਾਂ ਤਾਂ ਬਹੁਤ ਚੰਗੇ ਭਾਗਾਂ ਵਾਲੇ ਹਾਂ, ਹਰ ਪਿੰਡ ਵਿੱਚ ਗੁਰੂ ਘਰ ਬਣੇ ਨੇ। ਜਦੋਂ ਜੀ ਚਾਹੇ ਮਹਾਰਾਜ ਮੂਹਰੇ ਅਰਦਾਸ ਕਰ, ਜਦੋਂ ਜੀ ਚਾਹੇ ਬਾਣੀ ਪੜ੍ਹ, ਅਤੇ ਭਾਵਨਾ ਐਸੀ ਬਣਾਈਏ ਜਦੋਂ ਸਿੱਖ ਗੁਰੂ ਕੀ ਬਾਣੀ ਪੜ੍ਹਦਾ ਹੈ, ਐਂ ਸਮਝਿਆ ਕਰੋ ਵੀ ਮਹਾਰਾਜ ਮੇਰੇ ਨਾਲ ਗੱਲਾਂ ਕਰ ਰਹੇ ਆ। ਗੱਲਾਂ ਸ਼ਰਧਾ ਜਿਨ੍ਹਾਂ ਦੀ ਬਣ ਗਈ ਪਿਆਰਿਓ, ਉਹਨਾਂ ਵਾਸਤੇ ਸਭ ਕੁਛ ਭੰਡਾਰੇ ਭਰੇ ਜਾਂਦੇ ਨੇ। ਸੋ ਤੇਗ ਬਹਾਦਰ ਸਿਮਰੀ ਹੈ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸੋ ਇੰਨੀ ਕੀ ਬੇਨਤੀ ਪ੍ਰਵਾਨ ਕਰਨੀ, ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਨ੍ਹਾਂ ਸੰਗਤਾਂ ਨੇ ਆ ਕੀਰਤਨ ਦਾ ਸਤਿਕਾਰ ਕੀਤਾ ਹੈ, ਇਹ ਵੀ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਵੀ ਜਿਹੜੀ ਤਿਲ ਫੁੱਲ ਮਾਇਆ ਤੁਸੀਂ ਕੀਰਤਨ ਦਾ ਸਤਿਕਾਰ ਕਰਦੇ ਭੇਟਾ ਦਿੰਦੇ ਹੋ, ਇਹ ਅਸੀਂ ਵੀ ਭਾਈ ਆ ਜਿਹੜਾ ਰਾਮਪੁਰੇ ਤੋਂ ਮੌੜ ਮੰਡੀ ਨੂੰ ਜਾਂਦਾ ਨਾ ਰੋਡ, ਇਸ ਰੋਡ ਦੇ ਉੱਤੇ ਢੱਡੇ ਟੱਪ ਕੇ ਰੋਡ 'ਤੇ ਗੁਰਦੁਆਰਾ ਸਾਹਿਬ ਦੀ ਸੇਵਾ ਚੱਲਦੀ ਹੈ, ਜਿੱਥੇ 24 ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ, ਨਾਲ ਟਾਈਫਾਇਡ ਅਤੇ ਬਵਾਸੀਰ ਦੀ ਦਵਾਈ ਵੀ ਉੱਥੇ ਦਿੱਤੀ ਜਾਂਦੀ ਹੈ, ਫਰੀ ਸੇਵਾਵਾਂ ਨੇ। ਸੋ ਭਾਈ ਬੱਚਿਆਂ ਨੂੰ ਪਾਠ ਕਥਾ ਕੀਰਤਨ ਵੀ ਸਿਖਾਈਦਾ, ਇਹ ਤੁਹਾਡੀ ਸੇਵਾ ਨਾਲ ਹੀ ਉੱਥੇ ਕਾਰਜ ਹੁੰਦੇ ਨੇ। ਸੋ ਸਤਿਗੁਰ ਦੀ ਕਿਰਪਾ ਹੈ, ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਰਹਿਣਾ। ਸੋ ਆਓ ਹੋਈ ਭੁੱਲ ਚੁੱਕ ਦੀ ਖਿਮਾ, ਹੁਣ ਆਨੰਦ ਸਾਹਿਬ ਦਾ ਪਾਠ ਸਾਰੀ ਸੰਗਤ ਰਲ ਕੇ ਬੋਲੋ ਜੀ। ਵਾਹਿਗੁਰੂ ਜੀ ਰਾਮ ਕਲੀ ਮਹੱਲਾ ਤੀਜਾ ਆਨੰਦ, ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰੋ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨੋ ਵਿਸਾਰੇ ਸਾਚੇ ਸਾਹਿਬਾ ਕਿਆ ਨਹੀਂ ਕਰਦੇ ਰਹਿ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ ਨਾਮ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ ਕ
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੁਣ ਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।